ਇਸ ਦੀ ਘੱਟ ਕਰੋ ਥੋੜ੍ਹੀ ਜਿਹੀ। ਨਾਰੇ ਤਕਬੀਰ, ਨਾਰੇ ਰਿਸਾਲਤ, ਨਾਰੇ ਹੈਦਰੀ, ਆਵਾਜ਼ੇ ਬੁਲੰਦਰ ਸਲਾਵਾਤ। ਦੁਆ ਹੈ ਬਾਨੀਆਂ ਦਾ ਫਰਸ਼ ਦਾ ਵਿਛਾਇਆ ਮੌਲਾ ਕਬੂਲ ਫਰਮਾ, ਕਿਉਂਕਿ ਪੀਰ ਫਹਿਮ ਸ਼ਾਹ ਸਾਹਿਬ ਨੇ ਮੈਨੂੰ ਮਿੰਬਰ 'ਤੇ 3 ਵਜੇ ਦਾ ਟਾਈਮ ਦਿੱਤਾ ਔਰ ਅਲਹਮਦੁਲਿਲਾ ਮੈਂ ਆਪਣੇ ਵਾਅਦੇ ਦੇ ਮੁਤਾਬਕ ਪਹੁੰਚ ਗਿਆ। ਮਜਲਿਸ ਮਜ਼ਲੂਮ ਕਰਬਲਾ ਉਹ ਦਰਸਗਾਹ ਹੈ ਜਿੱਥੇ 5-7 ਸਾਲ ਦਾ ਬੱਚਾ, 60-70 ਸਾਲ ਦਾ ਬਜ਼ੁਰਗ ਇਕੱਠੇ ਬਹਿ ਕੇ ਇਲਮ ਆਲ ਮੁਹੰਮਦ ਹਾਸਿਲ ਕਰੇ। ਅਮੀਰ ਉਲ ਮੋਮਿਨੀਨ ਤੋਂ ਬੰਦੇ ਸਵਾਲ ਕੀਤਾ, ਯਾ ਅਲੀ, ਮੇਰੀ ਦੁਆ ਕਬੂਲ ਨਹੀਂ ਹੁੰਦੀ, ਕੋਈ ਤਰੀਕਾ ਔਰ ਅਮਲ ਤਾਲੀਮ ਫਰਮਾਓ ਮੇਰੀ ਦੁਆ ਕਬੂਲ ਹੋਵੇ। ਸਵਾਲ ਕਰਨ ਵਾਲੇ ਆਪਣੇ ਵਾਸਤੇ ਪੁੱਛਿਆ, ਜਵਾਬ ਦੇਣ ਵਾਲੇ ਸ਼ਹਿਨਸ਼ਾਹ ਨੇ ਮਾਸ਼ਰ ਤੱਕ ਆਉਣ ਵਾਲੇ ਹਰ ਬੰਦੇ ਵਾਸਤੇ ਜਵਾਬ ਦਿੱਤਾ। ਯਕੀਨਨ ਮੈਂ ਮਸਜਿਦ ਪਾਕ ਵਿੱਚ ਖੜੋਤਾ ਔਰ ਅਜ਼ਾ ਖਾਨੇ ਮੈਂ ਬਾਵਜ਼ੂ ਹਾਂ। ਮੈਂ ਐਸਾ ਅਮਲ ਪੀਆ ਦੱਸੇਨਾ ਜਿਸ ਅਮਲ ਦੇ ਨਾਲ, ਦੇਖੋ ਖੁਦਾ ਨਾ ਕਰੇ ਕੋਈ ਬਿਮਾਰ ਹੋਵੇ, ਇਲਾਜ ਕਰਨ ਵਾਸਤੇ ਉਹ ਲੰਡਨ ਤੱਕ ਲੱਗਾ ਜਾਵੇ, ਇਲਾਜ ਨਾਲ ਅਫਾਕਾ ਨਾ ਪੀਓ, ਉਹਦੇ ਬਾਅਦ ਸਮਝੋ ਨਾ ਇੱਕ ਦਵਾ ਦੇ ਨਾਲ ਨਾਲ ਦੁਆ ਦੀ ਵੀ ਜ਼ਰੂਰਤ ਹੈ। ਅਤੇ ਬਿਲਕੁਲ ਜਿਤਨੇ ਮੋਮਿਨੀਨ ਅਦਾਦਾਰਾਂ ਬਿਮਾਰ ਹਨ, ਬਿਲਖਸੂਸ ਭਾਈ ਅਹਿਮਦ ਤਕਲੀਫ ਨਾਲ ਹਨ, ਮੌਲਾ ਸਿਹਤ ਕਾਮਲਾ ਅਜਲਾ ਤਾ ਫਰਮਾ, ਕਿਉਂਕਿ ਮਜਲਿਸ ਇਮਾਮ ਹੁਸੈਨ ਅਲੈਹਿ ਸਲਾਮ ਦਾ ਮਕਸਦ ਹੀ ਤਾਲੀਮਾਤ ਮਾਸੂਮੀਨ ਹੈ। ਸਭ ਤੋਂ ਸਾਦਾ ਤਰਜਮਾ ਹੁਸੈਨੀਅਤ ਦਾ ਇਹ, ਸਭ ਤੋਂ ਸਾਦਾ, ਹੁਸੈਨੀਅਤ ਦਾ ਸਭ ਤੋਂ ਸਾਦਾ ਤਰਜਮਾ, ਨਾਰਾ ਤਾਂ ਮਾਰ ਲੈਂਦੇ ਹਾਂ ਹੁਸੈਨੀਅਤ ਜ਼ਿੰਦਾਬਾਦ ਯਜ਼ੀਦੀਅਤ, ਇਹਦਾ ਸਭ ਤੋਂ ਸਾਦਾ ਸਲੀਸ ਤਰਜਮਾ ਇਹ ਹੁਸੈਨੀਅਤ ਹੈ ਇਤਬਾਏ ਇਲਾਹੀ ਦਾ ਨਾਮ। ਬਸ ਠੀਕ ਹੈ, ਮੈਂ ਬੜੀ ਮੁਸ਼ਕਿਲ ਨਾਲ ਇੱਕ ਸੈੱਟ ਪਿਆ ਕਰਦਾ ਜੋ ਤੁਹਾਡੇ ਤੱਕ ਮੇਰੇ ਲਫ਼ ਸਮਝ ਆਉਣ, ਮੈਂ ਕਰੀਬ ਹੋ ਕੇ ਪੜਸਾਂ ਤੁਹਾਨੂੰ ਲਫ਼ ਨਾ ਸਮਝ ਆ ਸਕ, ਮੇਰਾ ਕੰਮ ਹੈ, ਮੈਂ ਦੂਰ, ਮੈਂ ਤਾਂ ਕੋਈ ਬੰਦ ਚੱਕਰਾਂ, ਮੇਰੀ ਆਵਾਜ਼ ਤਾਂ ਸਾਫ਼ ਆ ਸੀ ਤੁਹਾਡੇ ਤੱਕ, ਛੁੱਟੀ ਜਾਏ ਨਾ ਤਾਂ ਮੌਲਾ ਸਲਾਮਤ ਰੱਖੇ। ਅਮਲ ਦੱਸਿੰਦਾ ਪਿਆ, ਅਮੀਰ ਉਲ ਮੋਮਿਨੀਨ ਲੰਗਰ ਅਸਮਾਨ ਉਹ ਜ਼ਮੀਨ ਇਮਾਮ ਉਲ ਮੁਤਕੀਨ, ਦੇਖੋ ਇਸ ਇਮਾਮ ਉਲ ਮੁਤਕੀਨ ਕਹਿ ਕਿਤਾਬ ਵਿੱਚ ਤੋਂ ਕੁਨਾ ਮਿਲ ਸੀ ਇਮਾਮ ਉਲ ਜ਼ਾਕਰੀਨ ਇਮਾਮ ਉਲ ਵਾਇਜ਼ੀਨ, ਜਦਾ ਮਿਲ ਸੀ ਇਮਾਮ ਉਲ ਮੁਤਕੀਨ ਉਹ ਮੁਤਕੀਆਂ ਦਾ ਇਮਾਮ ਹੈ। ਔਰ ਤਕਵਾ ਜਿਹੜਾ ਮੁਤਕੀ ਹੈ ਤਾਂ ਉਸ ਦਾ ਇਮਾਮ ਹੈ, ਜਿਹੜਾ ਮੁਤਕੀ ਨਹੀਂ ਇਮਾਮ ਉਸ ਦਾ ਨਹੀਂ। ਦਿਨ ਦੀ ਇਬਤਦਾ ਤੁਸਾਂ, ਮੈਂ ਜੋ ਹੁਣ ਅੱਜ ਸਮਾਂ ਸਵੇਰੇ ਉੱਠਸਾਂ ਤਾਂ ਮੇਰੀ ਇੱਕ ਪਲੈਨਿੰਗ ਉਹ ਸੀ, ਸੁਬਹਾ ਉੱਠ ਕੇ ਇਹ ਕਰਨਾ। ਮੈਂ ਆਪਣੇ ਮਨਸੂਬੇ 'ਚ ਅਗਰ ਸੁਬਹਾ ਦੀ ਨਮਾਜ਼ ਸ਼ਾਮਿਲ ਨਹੀਂ ਕੀਤੀ, ਮੇਰੇ ਤੋਂ ਵੱਡਾ ਨਾਕਾਮ ਇਨਸਾਨ ਕੋਈ ਨਹੀਂ। ਕਿਉਂ? ਕਿਉਂਕਿ ਇਹ ਸ਼ੈਤਾਨ ਦੇ ਖਿਲਾਫ ਤੁਹਾਡੀ ਊਂਡੀ ਦੀ ਪਹਿਲੀ ਫਤਿਹ ਹੈ। 7 ਸਾਲ ਦਾ ਮੇਰਾ ਬੇਟਾ ਹੈ ਸ਼ਾਯਾਨ, ਮੈਂ ਆਖਿਆ ਆਜ ਤੋਂ ਮੈਨੇ ਆਪਕੇ ਲਈ ਅੱਲਾ ਸੇ ਰਿਜ਼ਕ ਲੈ ਲਿਆ ਹੈ, ਕੱਲ ਆਪਨੇ ਮੇਰੇ ਸਾਥ ਉੱਠਣਾ ਹੈ ਨਮਾਜ਼ ਕੇ। ਅੱਲਾ ਨੇ ਫਰਮਾਇਆ ਯੇ ਖੁਦ ਆਏ ਮੁਝਸੇ ਲੈਨੇ, ਮੈਂ ਮੁਸੱਲੇ 'ਤੇ ਰੋ ਸਾਂ ਅਤੇ ਮੇਰਾ ਬੇਟਾ ਦੇਖ ਕੇ ਆਖ ਸੀ ਬਾਬਾ ਜੀ ਕਿਉਂ ਰੋ ਰਹੇ ਹੋ? ਮੈਂ ਆਖਿਆ ਬੇਟਾ ਜੀ ਰੋਣਾ ਪੜਤਾ ਹੈ ਅੱਲਾਹ ਕੇ ਸਾਹਮਣੇ। ਉਸਨੂੰ ਫੌਰਨ ਇਹ ਗੱਲ ਜ਼ਿਹਨ 'ਚ ਆ ਗਈ ਵੀ ਇਸ ਮੁਸੱਲੇ ਦਾ ਰਿਸ਼ਤਾ ਰੋਵਣ ਨਾਲ ਹੁੰਦਾ ਹੈ। ਯੇ ਏਕ ਸਜਦਾ ਜਿਸੇ ਤੂੰ ਗਿਰਾਂ ਸਮਝਤਾ ਹੈ, ਹਜ਼ਾਰ ਸਜਦੇ ਸੇ ਦੇਤਾ ਹੈ ਆਦਮੀ ਕੋ ਨਿਜਾਤ। ਯਾਦ ਰੱਖਣਾ ਔਰ ਯਕੀਨ ਕਰੋ, ਇਹ ਹਦੀਸ ਬਹੁਤ ਕੀਮਤੀ ਹੈ, ਹਰ ਜਾ ਤਾਂ ਮੈਂ ਨਹੀਂ ਸੁਣਿਆ, ਜਿੱਥਾ ਮਾਹੌਲ ਹੋਵੇ ਜਿੱਥਾ ਇਸ ਕਾਬਿਲ ਸਮਝਦਾ ਕਿ ਗੌਹਰੇ ਨਾਯਾਬ ਕੋ ਕਬੂਲ ਕਰੇ ਸੇ ਨੂੰ ਤਰੜੇ, ਹੈਰਾਨ ਤੋ ਸਹੀ ਹੋਏ ਬੈਠੇ ਹੋ ਵੀ ਤਾਂ ਨੋਹੇ ਪੜ੍ਹਦਾ ਹੈ ਅਤੇ ਕਿਆ ਹੋ ਗਿਆ? ਅਲਹਮਦੁਲਿਲਾ ਮੈਂ ਮਦਰਸੇ 'ਚ ਪੜ੍ਹਿਆ। 6ਵੇਂ ਬਾਦਸ਼ਾਹ ਫਰਮਾਉਂਦੇ ਨੇ ਖਬਰਦਾਰ, ਕਦਾਂ ਵੀ ਕਿਸੇ ਮਕਾਮ 'ਤੇ ਵੀ ਆਪਣੀਆਂ ਨਮਾਜ਼ਾਂ ਔਰ ਇਬਾਦਾਤ
ਦੇ ਇਲਾਵਾ ਸਾਡੀ ਵਿਲਾਇਤ ਦੇ ਉੱਤੇ ਸਿਰਫ ਯਕੀਨ ਕਰਕੇ ਇਬਾਦਤ ਕੁਛ ਹੋਰ ਨਾ ਨਿਭਾਏ। ਔਰ ਖਬਰਦਾਰ ਜਿਹੜਾ ਇਬਾਦਤ 'ਤੇ ਇਕਤਫਾ ਕਰਕੇ ਵਿਲਾਇਤ ਕੁਛ ਹੋਰ ਡੇ ਸੀ, ਉਹ ਵੀ ਸਾਡੇ 'ਚ ਨਹੀਂ, ਅਸਾਂ ਸ਼ਾਫੀ ਕੋਈ ਨਹੀਂ। ਜਿਹੜਾ ਵਿਲਾਇਤ ਦੇ ਉੱਤੇ ਯਕੀਨ ਕਰਕੇ ਇਬਾਦਤ ਕੁਛ ਹੋਰ ਡੇ ਸੀ, ਉਹ ਵੀ ਸਾਡੇ 'ਚ ਨਹੀਂ। ਯਾਦ ਰੱਖੋ, ਇਹ ਦੋਵੇਂ ਚੀਜ਼ਾਂ ਅਹਿਮ ਹਨ। ਜਿਹੜਾ ਨਮਾਜ਼ੀ ਹੈ ਉਹ ਅਜ਼ਾਦਾਰ ਹੈ, ਉਹ ਚੰਗਾ ਲੱਗਦਾ ਹੈ, ਉਹ ਨਮਾਜ਼ੀ ਨਮਾਜ਼ੀ ਨਹੀਂ। ਜਿਹੜਾ ਅਜ਼ਾਦਾਰ ਨਹੀਂ ਉਹ ਅਜ਼ਾਦਾਰ ਅਜ਼ਾਦਾਰ ਨਹੀਂ, ਜਿਹੜਾ ਨਮਾਜ਼ੀ ਨਹੀਂ। ਜਿਹੜੇ ਤੇ ਮੈਂ ਇਸ ਵਾਸਤੇ ਗੱਲ ਹੋਰ ਸ਼ੁਰੂ ਕਰ ਲੈਂਦਾ, ਜੋ ਇਹ ਮਜਮਾ ਹਟਦਾ ਨਾ, ਉੱਠਦੇ ਨੇ ਬਾਂਧਦੇ ਨੇ, ਮੈਂ ਬਹੁ ਕੀਮਤੀ ਅਤੇ 2 ਸੈਕਿੰਡ ਦੀ ਗੱਲ ਸੁਣਾਉਣੀ ਹੈ, ਜੋ ਦੁਆ ਕਿਵੇਂ ਕਬੂਲ ਹੁੰਦੀ ਹੈ। ਗੱਲ ਯਾਦ ਹੈ, ਅਮੀਰ ਉਲ ਮੋਮਿਨੀਨ ਫਰਮਾਉਂਦੇ, ਚਾਹੁੰਦੇ ਤੇਰੀ ਦੁਆ ਕਬੂਲ ਹੋਵੇ ਜੀ ਮੌਲਾ। ਮੌਲਾ ਫਰਮਾਉਂਦੇ, ਵਾਲਾ ਆਪਣੇ ਵਾਸਤੇ ਨਾ ਮੰਗੀ ਕਰ। ਮੌਲਾ ਕਹਿੰਦੇ ਵਾਸਤੇ ਮੰਗਾਂ? ਸਖੀ ਫਰਮਾਉਂਦੇ, ਮੈਂ ਅਲੀ ਦੇ ਮੰਨਣ ਵਾਲੇ ਦੂਜੇ ਅਵਤਾਰ ਵਾਸਤੇ ਮੰਗੀ ਕਰ, ਅੱਲਾ ਤੇਰੀ ਕਬੂਲ ਕਰ। ਔਰ ਨਮਾਜ਼ ਏ ਸ਼ਬ, 11ਵੇਂ ਬਾਦਸ਼ਾਹ ਦਾ ਫਰਮਾਨ ਸੁਣੋ, ਮੌਲਾ ਇਮਾਮ ਹਸਨ ਅਸਕਰੀ ਅਲੈਹਿਸ ਸਲਾਮ, ਮੁਲਤਾਨ ਮੈਂ ਆਉਣਾ ਹਾਂ, ਮੈਂ ਸਵਾਰੀ ਦੀ ਜ਼ਰੂਰਤ ਪਈ ਹੈ ਨਾ, ਮੈਂ ਮੁਲਤਾਨ ਤੁਹਾਡੇ ਤੱਕ ਆਉਣਾ, ਮੈਂ ਆਪਣੀ ਗੱਡੀ 'ਤੇ ਆਇਆ। ਕਹੇ ਵੀ ਟਾਰਗੇਟ 'ਤੇ, ਕਹੀਂ ਮੰਜ਼ਿਲ ਤੱਕ ਪਹੁੰਚਣ ਵਾਸਤੇ ਤੁਹਾਨੂੰ ਕਹੇ ਸਵਾਰੀ ਦੀ ਜ਼ਰੂਰਤ ਹੈ। ਮਾਸੂਮ ਫਰਮਾਉਂਦੇ, ਖੁਦਾ ਤੱਕ ਪਹੁੰਚਣ ਦੀ ਸਵਾਰੀ ਦਾ ਨਾਮ ਹੈ ਰਾਤ। ਜਿਹੜਾ ਰਾਤ ਦੀ ਸਵਾਰੀ 'ਤੇ ਸਵਾਰ ਹੋ ਕੇ ਇਬਾਦਤ ਕਰੇ, ਅੱਲਾਹ ਦੇ ਨਜ਼ਦੀਕ ਜਲਦੀ ਪਹੁੰਚਦਾ। ਔਰ ਇਹ ਨਮਾਜ਼ ਸ਼ਬ ਹੈ, ਕਿਆ ਨਮਾਜ਼ ਤਹਜਤ ਹੀ ਹੋਏ ਨਾ, ਜਿਹੜਾ ਬੰਦਾ ਸੁੱਤਾ ਪਿਆ ਉਹਦੇ ਵਾਸਤੇ ਯਾਦ ਪਿਆ, ਅੱਲਾਹ ਮਗਫਿਰ ਲੈ ਅੱਲਾਹ। ਅੱਲਾਹ ਕਰੀਮ ਫਰਮਾਉਂਦਾ, ਜਿਹੜਾ ਸੁੱਤੇ ਹੋਏ ਵਾਸਤੇ ਪਿਆ ਮੰਗਦਾ, ਇੱਕ ਪਹਿਲੇ ਬਖਸ਼ੇਦਾ। ਕਰੀਮ ਏਡਾ ਹੈ, ਹਜ਼ਰਤ ਮੂਸਾ ਦੇ ਦੌਰ ਦੇ ਵਿੱਚ ਕਹਿਤ ਫੈਲ ਗਿਆ, ਏਡੋ ਕਹਿਤ ਫੈਲ ਗਿਆ, ਜਨਾਬ ਮੂਸਾ ਦੀ ਉਮਤ ਮਜਬੂਰ ਹੋ ਗਈ ਕੋਹੇ ਤੂਰ 'ਤੇ ਵੰਨ ਕੇ, ਪੁੱਛਦਾ ਸਹੀ ਬਾਰਿਸ਼ ਕਿਉਂ ਨਹੀਂ ਆਉਂਦੀ। ਜਨਾਬ ਮੂਸਾ ਕੋਹੇ ਤੂਰ 'ਤੇ ਤਸ਼ਰੀਫ ਗਿਣ ਗਏ, ਮਾਲਿਕ ਮੇਰੀ ਉਮਤ ਆਦੀ ਹੈ, ਬਾਰਿਸ਼ ਕਿਉਂ ਨਹੀਂ ਆਉਂਦੀ? ਅੱਲਾਹ ਫਰਮਾਇਆ, ਤੇਰੀ ਉਮਤ 'ਚ ਗੁਨਾਹਗਾਰ ਹੈ, ਜਿਹੜਾ ਵਸਤੀ 'ਚ ਰਹਿੰਦਾ ਪੀਆ ਉਹ ਏਡਾ ਗੁਨਾਹਗਾਰ ਹੈ, ਉਹਦੀ ਵਜ੍ਹਾ ਤੋਂ ਮੇਰੀ ਰਹਿਮਤ ਰੁਕੀ ਹੋਈ। ਮਾਲਿਕ ਤੂੰ ਹੁਕਮ ਕਰ, ਉਹਦਾ ਨਾਮ ਦੱਸਾ, ਮੈਂ ਵੰਜ ਕਿਉਂ ਦੇ ਦਰਵਾਜ਼ੇ 'ਤੇ ਦਸਤਕ ਦੇ, ਕੋਈ ਦਰਵਾਜ਼ੇ ਤੂੰ ਕੱਢਾਂ ਅਤੇ ਵਸਤੀ 'ਚੋਂ ਬਾਹਰ ਕਰਾਂ। ਅੱਲਾਹ ਕਰੀਮ ਫਰਮਾਇਆ, ਗੁਨਾਹਗਾਰ ਕਹਿੰਦਾ ਹੈ, ਮਾਲਿਕ ਤੇਰਾ ਕਰੀਮ ਆਖੇ ਵਤ ਨਾ, ਤੇ ਕੋ ਕਿਵੇਂ ਦੱਸਾਂ? ਬਸ ਮੁੱਕ ਗਈ ਮੇਰੀ ਗੱਲ ਬਈ, ਪੁੱਛ ਪੁੱਛ ਥੱਕ ਗਿਆ। ਮਾਲਿਕ ਫਰਮਾਇਆ, ਨਹੀਂ ਗੁਨਾਹਗਾਰ ਮੈਦਾ ਹੈ, ਨਾ ਤੇ ਕੋ ਦੱਸ। ਤੇ ਮਾਲਿਕ ਪਤਾ ਕਿਵੇਂ ਲੱਗ ਸੀ? ਸੁਭਾਨ ਅੱਲਾਹ ਹੈ, ਮਾਲਿਕ ਫਰਮਾਏ, ਤੱਲੇ ਤੇਰੀ ਉਮਤ ਦੇ ਦਰਮਿਆਨ ਉਹ ਮੌਜੂਦ ਹੈ, ਬੈਠੇ ਵਾਦੀ 'ਚ ਜਿਹੜੇ ਲੋਕ ਜੰਮਾ ਨੇ ਉਹ ਦਰਮਿਆਨ 'ਚ ਬੈਠੇ, ਤੂੰ ਵੰਜ ਕੇ ਐਲਾਨ ਕਰ, ਉੱਠ ਕੇ ਤੁਰ ਪੋ ਸੀ, ਮੈਂ ਬਾਰਿਸ਼ ਦੇ ਦੇਸਾਂ। ਜਨਾਬ ਮੂਸਾ ਕੋਹੇ ਤੂਰ 'ਤੇ ਤੱਲੇ ਤਸ਼ਰੀਫ ਗਿਆ, ਕੋਹੇ ਤੂਰ ਤੋਂ ਉਮਤ ਸਾਰੀ ਜਮਾ ਹੈ। ਜਨਾਬ ਮੂਸਾ ਤੋਂ ਪੁੱਛਦੇ, ਮੂਸਾ ਕਿਆ ਵਜ੍ਹਾ ਹੈ, ਬਾਰਿਸ਼ ਕਿਉਂ ਨਹੀਂ ਆਉਂਦੀ? ਸਾਰਾ ਅਹਿਵਾਲ ਬਿਆਨ ਕੀਤਾ ਹੈ, ਅਤੇ ਨਾਲੇ ਫਰਮਾਇਆ, ਇੱਕ ਐਸਾ ਗੁਨਾਹਗਾਰ ਹੈ ਜਿਹਦੀ ਵਜ੍ਹਾ ਤੋਂ ਬਾਰਿਸ਼ ਰੁਕੀ ਹੋਈ ਹੈ। ਸਾਰੇ ਆਖਣ ਲੱਗੇ, ਜਲਦੀ ਨਾਲ ਨਾਮ ਨਸਾ, ਜੋ ਅਸਾਂ ਧੱਕੇ ਮਾਰ ਕੇ ਗੁਵਸਤੀ ਤੋਂ ਬਾਹਰ ਕੱਢੋ। ਉਹ ਹੁਣ ਵਿੱਚ ਕੰਬਦਾ ਬੈਠਾ, ਬਈ ਹੁਣੇ ਮੂਸਾ ਮੇਰੇ ਨਾਂ ਦੱਸੇ ਸੀ, ਇਹ ਲੋਕ ਮੈਨੂੰ ਦੱਸੇ। ਜਨਾਬ ਮੂਸਾ ਫਰਮਾਏ, ਉਹ ਕਰੀਮ ਪਿਆਦ ਹੈ, ਗੁਨਾਹਗਾਰ ਮੈਡਾ ਹੈ, ਨਾ ਤੁਹਾਨੂੰ ਦੱਸਾਂ? ਅਤੇ ਮਾਲਿਕ ਪੱਤਾ ਕਿਵੇਂ ਲੱਗ ਸੀ? ਜਨਾਬ ਮੂਸਾ ਫਰਮਾਇਆ, ਤੁਹਾਡੇ ਦਰਮਿਆਨ ਮੌਜੂਦ ਹੈ, ਉੱਠੀ ਕੇ ਟੁਰ ਪਵੇ। ਹੁਣ ਹਰ ਬੰਦਾ ਦੂਜੇ ਨੂੰ ਦੇਦਾ ਵੀ ਕਿਹੜਾ ਉੱਠਦਾ ਹੈ। ਉਹ ਬੰਦਾ ਉਥਾਈ ਬਹਿ ਕੇ, ਦਿਲ 'ਚ ਆਂਸੂ 2 ਹੁੰਦੇ ਨੇ, ਯਾਦ ਰੱਖਾ, ਇੱਕ ਉਹ ਜਿਹੜੇ ਅੱਖਾਂ ਤੋਂ ਆਵਣ, ਉਹ ਜਿਹੜੇ ਦਿਲ ਦੇ ਰਸਤੇ ਤੋਂ ਬਾਹਰ ਆਵੇ। ਉਹ ਜਿਹੜਾ ਦਿਲ ਦੀਆਂ ਹੰਝੂ ਨਾਲ ਰੋ ਕੇ ਆਖੇ, ਮਾਲਿਕ ਆਪਣੇ ਨਬੀ ਦੇ ਸਾਹਮਣੇ ਤਾਂ ਮੇਰਾ ਪਰਦਾ ਰੱਖਾਈ, ਜੇ ਮੈਂ ਉੱਠਦਾ ਇਹ ਲੋਕ ਕਿਆਮਤ ਤੱਕ ਮੇਰੀ ਔਲਾਦ ਨੂੰ ਹੀ ਤਾਨੇ ਮਾਰ ਕੇ ਆਖਸਨ, ਤੂੰ ਉਸੇ ਗੁਨਾਹਗਾਰ ਦੀ ਔਲਾਦ ਹੈ ਜਿਹਦੀ ਵਜ੍ਹਾ ਤੂੰ ਬਾਰਿਸ਼ ਰੁਕੀ ਹੋਈ ਆਈ। ਮਾਲਿਕ ਮੈਂ ਬਹੁ ਗੁਨਾਹਗਾਰ ਹਾਂ, ਜੇ ਮੈਂ ਆਪਣੇ ਨਬੀ ਦੇ ਸਾਹਮਣੇ ਪਰਦਾ ਰੱਖੀ ਆਈ, ਤੇ ਉਹਦੀ ਉਮਤ ਦੇ ਸਾਹਮਣੇ ਮੇਰਾ ਪਰਦਾ ਰੱਖ। ਬਖਸ਼ਣਾ ਤਾਂ ਅੱਜ ਵੀ ਤੈ ਹੈ, ਕੱਲ ਵੀ ਤੈ। ਇਹਦੀ ਅਦਾ ਪਸੰਦ ਆਈਓ ਕਰੀਮ ਕੋ, ਅਜਾ ਉੱਠਿਆ ਨਾ ਹੀ, ਮੈਂ ਬੱਦਲ ਚੜ੍ਹਾਏ ਤੇ ਬਾਰਿਸ਼ ਸ਼ੁਰੂ ਹੋ ਗਈ। ਤਵੱਜੋ ਹੈ, ਉਮਤ ਆਖਿਆ ਮੂਸਾ ਉੱਠਿਆ ਕੋਈ ਨਹੀਂ ਤੇ ਬਾਰਿਸ਼ ਸ਼ੁਰੂ ਹੋ ਗਈ ਹੈ।
فوراً وحی نازل ہوئی. موسیٰ ان لوگوں کو دسا بخشنا اج ہی میں ہے کل ہی میں اودے منگن دی ادا میں اللہ کو بڑی. آسماں والوں سے پوچھو مرتبہ عباس کا. یا علی علی نا بسم اللہ یا علی علی. کیونکہ ایک حصہ میں اپنا مکمل خرچنا یہ میرا حق بنتا ہے. ساری نوجوان نسل ہے کوئی نال باوے تک گلاں سناؤں. محفل ساری ہمیشہ بزرگاں نال رہ گئی ہے. 417 سرکار ابوالفضل العباس دی عظمت دی. آسماں والوں سے پوچھو بندہ اس تو مولا عباس دا پوچھ سکتا ہے جن دی اولاد ہوندی نا فرمان ہوئے, جن دی اپنی اولاد اس دا آکھا نہ منن دی, جن دا اولاد تے حکم نہ چلدا ہوئے غیرت نہ چلدا ہوئے, تو اون دی عزت عباس پوچھے تر کیا دسے سی. آسما کیونکہ یاد رکھا ہے اتباع اور پیروی جڑی ہے نا ہمیشہ اس دی کرو جڑا متقی صاحب تقویٰ ہوئے. آسما والوں سے پوچھو مرتبہ عباس کا, نام لیتے ہیں ادب سے انبیاء عباس کا. بس دے رہو کوئی پتا ہل نہیں سکتا اجازت کے بغیر, ساری دنیا ہے خدا کی اور خدا عباس کا. بسم اللہ سارے جو بسم اللہ. ہو بہو عباس تھے شیر خدا کا آئینہ, بن سکا کوئی نہ لیکن آئینہ عباس کا. پڑھے لکھے بسم اللہ حیدری بسم اللہ. پڑھے لکھے احباب تشریف فرما ہو, بے وفا پڑھ ہی نہیں سکتا کتاب کربلا, ہر ورق پر آج بھی ہے حاشیہ عباس کا. میں زیارات تے ہم تے ساڈے ایک اہل سنت استاد ہن لیکچرار ہن, میں کو بین الحرمین اچانک مل گئے, کیونکہ پتہ ہی بھی اہل سنت الحمدللہ بڑی تعداد وندی ہے اہل سنت مسلمان دی. تے میں مولا جان دے کو خوش آمد علی گل نہیں کوئی جو بین الحرمین کھڑم, میں گل لینا کو میں کہتا کو مبارک ہوئے تو حلال زیادہ ہیں. انہاں آکھے جی کیڑی گل کر دی, میں کہ جی بین الحرمین کھڑا اے حدیث رسول اللہ ہے, حدیث رسول سکلین فقط حلال زیادہ سرکار امام حسین علیہ السلام دی ذریعہ دست سلام واسطے. حجت خدا دی معرفت ہر جتنی بھی زیارات نہ جس روزے تے ویسو زیارت تے نال لکھا ہے بے معرفت کم, معرفت رکھ کے جائیں زیارت کیتی اس دی قبول ہے. کیوں اگا باجت تو ایک بندے سوال کیتا امام عصر سامنے ہو من دیکھوں کی منائے ممکن نہیں تے آئی ونجن تے لوگ آدن جی اساں تے آکسوں بھی ڈٹھو ہیں سرکار دی زیارت, یہ بڑی مشہور جی گال ہے نا سرکار جو آوجن تے ساکسو ہاں نشان شاہ پاک کرے. انہاں فرمایا اپنی اکھاں کو معرفت سمیت تیار کرو, کیونکہ امام تا سامنے ہا شمر پہچانیا نہیں. ہرملا بے شیر سے, بڑا کمال شعر ہے, ہرملا بے شیر سے نظریں ملاتا کس طرح, ارے آنکھیں تھیں اصغر کی لیکن روب تھا عباس. خیر ہوا ہے
مسجد میں چپ کھڑی ہے رسالت کی آبرو، مسجد اور رضا خانے چ کھڑا، سامنے محراب مسجد، ہائے ہائے، اللہ اکبر واللہ فیض. کوئی عام پردداری مسجد دروازے تے آ ونجے تے آکھے میں حق منگ دیاں، تساں جھڑک نہ دیسو. اگر حق نہ دیسو جو میرے علم وچ نہیں، تو کم سے کم کو جھڑک نہ دیسو جو بیت اللہ دی بھی ایک حرمت ہے. مسجد میں چپ کھڑی ہے رسالت کی آبرو. چنیوٹی صاحب نے لکھا ہے مسجد میں چپ، وجہ کوئی سوال کرنا سکھا دے بتول کو. یہ دو سطراں، دو سطراں، بسم اللہ بسم اللہ بسم اللہ، مولا پاک تاری مکان قبول فرمائے. یہ دو سطراں اہل علم اہل معرفت اختر چنیوٹی آل اللہ مقام و نور اللہ مرکز انہوں نے لکھے. چار سطراں ایک ہندو دیاں سنو، نانک چند کھتری دیاں، حمد لکھدا نعتاں لکھدا. لوگوں نے آکھیا تو تے بڑا صاحب عقیدہ ہی کلمہ پڑھ گئے. انہیں اس گل کا جواب بھی شیر دی صورت وچ مسلمان کو دیتا. ہو تو جاؤں میں مسلمان مگر ایک غم ہے، ہو نہ جاؤں کہیں رستے کو بھلانے والا. انہاں رو کے لکھا یہ تمہاری ہی کتابوں میں پڑھا ہے، میں نے ایک مسلمان تھا بی بی کو رلانا. بی بی مکار قبول فرمائے، مخدومہ پرسہ قبول فرمائے. امام زمانہ صدقہ انہ ایام دا تو کدہاں کہیں دا محتاج نہ کرے. مولا بانیان دا فرش عزا وچھایا قبول مقبول فرمائے. میں لکھ دفعہ کا فرمیندن ہو تو جاؤں میں مسلمان مگر ایک غم ہے، ہو نہ جاؤں کہیں رستے کو بھلانے والا. یہ تمہاری ہی کتابوں میں پڑھا ہے، میں نے ایک مسلمان تھا بی بی کو. تاریخ آدین سوا پہر مخدومہ کھڑی رہیے، سوا پہر تو بعد بی بی کو آکھنا پہ گئے چاچا سلیمان انہ کو آکھ میں ڈاڑھی تھک. بس تمہید دے دو جملے ختم، میں وین دی ابتدا کراں. اللہ اکبر. سوا پہر تو بعد جھڑک دے کے آدھن کیوں آئی ہیں بی بی آدھی اپنے مسلے تے بہ کے بابے کرونیاں، میں کرونیاں نہیں بیڈین دے، منگ دیئے کچھ میرا فدق لے ہو بابے دگا موتھائی مانی کرے سے. میں فدق دا ہی دائرہ پوری تاریخی ذمہ داری والے پہ آدھا. زیارات معصومین نے او کرائیں جڑے عمومی طور دوتے ہر بندے دی نصیب و مقدر چ نہیں ہوں. رب زے گیاں جناب ابو ذر غفاری دی ترٹی قبر وائیں ڈیٹھی وقت نوحا لکھا ہے لوگوں تک تاریخ پہنچائی. میں فدق دے حوالے نال ہک گل کریں گا. آج ہے میڈیا دا دور، تساں ہن بھی سرچ کر سکتے ہو نا نیٹ تے. فدق ایسی چیز ہے اج دے دور دے وچ بھی جیکوں باغ فدق دے باقیات. ایک تا اے بھی بڑی گل اہم گل سنو، جے فدق دے جڑے فصیل ہے نا باہرلی جڑی وڈی دیوار پتھرا نال بنی ہوئی ہے، او بی بی سیدہ سلام اللہ علیہا دے اپنی رقم اور اپنے پیسے نال بنی ہوئی ہے جڑی اج بھی موجود ہے. اور دوجی گل ہے کہ انہاں بڑی کوشش کیتی ہے اس فدق کو، حیر الفدق کو صفحہ ہستی تو مٹا دیوں، انہاں باغ کو کئی دفعہ آگ لئیے، ایک دو دو نہیں، کئی دفعہ آگ لئیے، کئی دفعہ آگ لاون دے باوجود بھی ہے معجزہ سیدہ ہے. انہاں کھجوراں دے دختراں وچ کہیں کو آگ لگ دی ہے، کچھ اج بھی سرو سبز ہو کے دسینی نہ سا سیدہ دے ملکیت حاصل راسو ماشاءاللہ. آدن کوئی تحریر آئی تپیش کر، کمب دے ہتھ نال چادر تطہیر جو بابے دی تحریر کڈی سی. بزرگ مقدمین جڑے مسلے تے بہ کے شاعریاں کرے دین، انہاں دا ایک جملہ سنو. رو رو کے آدھی کھڑی ہے حق دار ہاں پیو دے ورسے دی، حق منگ دیاں رب دے لے کے. آدھی کھڑی ہے اے سند ہیوے میرے بابے دی، کوئی دیکھے تا بے شک دیکھے. رومانہ لے ہو اینجا جواب میری سین کو ملیا، وانج لگی دیوار دے ٹیکے. سند بابے دی چاہ کے بی بی ٹری ہاتھ پاسے تے، جنہاں ٹرن لگی ہے نا
ਬੀਬੀ ਦੀ ਨਿਗਾਹ ਉਸ ਪਾਕ ਮਿੰਬਰ 'ਤੇ ਪਈ ਹੈ ਜਿੱਥੇ ਵਾਹਵਾ ਬਹਿੰਦਾ। ਬੀਬੀ ਇੱਕ ਵੈਣ ਕੀਤਾ ਹੈ, ਉਸ ਵੈਣ ਤੋਂ ਇਬਤਦਾ ਪੀ ਕਰਦਾ, ਬਹਿ ਕਿਵੇਂ ਮੁਕਾਣ ਹੀ ਦਿਓ, ਗਿਰਿਆ ਕਰੋ, ਪਾਕ ਸੈਣ ਤੁਹਾਡਾ ਪੁਰਸਾ ਕਬੂਲ ਫਰਮਾਵੇ। ਕੋਈ ਐਡਾ ਲੰਬਾ ਚੌੜਾ ਮਾਤਮੀ ਮਾਹੌਲ ਕੋਈ ਨਹੀਂ, ਸਾਰੇ ਬਜ਼ੁਰਗ ਤਸ਼ਰੀਫ ਫਰਮਾਇਨ। ਮੈਂ ਚਾਹੁੰਦਾ ਹਾਂ ਹੰਝੂਆਂ ਦੀ ਤਸਬੀ ਜਾਰੀ ਰਹੇ। ਬੀਬੀ ਨੇ ਆਪਣੀ ਗਵਾਹ ਰਾਵੀ ਦਰਬਾਰ ਨਿਭਾ ਮੈਂ ਵੱਲੀ ਵੰਦੀਆਂ। ਬੀਬੀ ਮੁਕਾਨ ਕਬੂਲ ਖਦੂਮਾ ਤੁਹਾਨੂੰ ਸਲਾਮਤ ਰੱਖੇ। ਬਿਸਮਿਲਾ ਬਿਸਮਿਲਾ ਮੈਂ ਲੱਖ ਦਫਾ ਖਾ ਐ ਮਿੰਬਾਰ ਰਸੂਲ ਦਰਬਾਰ ਨਿਭਾ ਮੈਂ ਵੱਲੀ ਵੰਦੀਆਂ। ਉਹ ਮੈਂ ਕੋਈ ਸਵਾਲ ਵੀ ਲੋਗਾਂ ਨੇ ਨਹੀਂ ਮੰਨਿਆ ਮੈਂ ਵੱਲੀ ਵਹਿਦੀਆਂ ਦਰਬਾਰ ਨਿਭਾ ਮੈਂ ਵੱਲੀ। ਉਹ ਮੈਂ ਕੋਈ ਸਵਾਲ ਵੀ ਲੋਗਾਂ ਨੇ ਇੱਥੇ ਨਹੀਂ ਮੰਨਿਆ ਮੈਂ ਵੱਲੀ ਵਹਿਦੀਆਂ ਮੈਂ ਮਿੰਬਾਰ ਰਸੂਲ ਗਵਾ ਸੱਜਾ ਹੱਥ ਤੇ ਹਸਨ ਦੇ ਸਰ ਤੇ, ਖੱਬਾ ਹੱਥ ਤੇ ਹੁਸੈਨ ਦੇ ਸਰ ਤੇ। ਬੀਬੀ ਆਖਦੀ ਹੈ ਫਿਦਕ ਨਾ ਦੇਵੇ ਨਾ ਅਰਮਾਨ ਨਾ ਹੋਵੇ, ਮੈਂ ਕੋ ਕਿਹੜਾ ਦੁੱਖ ਰਵੇਂਦਾ। ਨਿਆਜ਼ ਹੁਸੈਨ ਲਫ਼ਜ਼ਾਂ ਤੇ ਤਵੱਜੋ, ਜਿੱਥੇ ਬੈਠੇ ਅੱਖ ਜਾਣੇ ਮੁਕਾਨ ਦੀ ਮਲਕ ਜਾਣੇ। ਬਿਸਮਿਲਾ ਆਹਦੇ ਨਾ ਹਸਨੈਨ ਦੀ ਗਾਲ ਨਾ ਕਰ ਹਈ ਬੀਆ ਕੋਈ ਗਵਾ ਤਾਂ ਘਿਨ ਕੇ ਹਾਏ ਮਖਦੂਮਾ ਮੈਂ ਦੇ ਹਸਨ ਹੁਸੈਨ ਜਾਏ ਬਚੜੇ ਦਿੱਤੇ ਉਮਤ ਰੁਵਾ ਮੈਂ ਵੱਲੀ। ਅੱਲਾ ਮਾਨ ਬੀਬੀ ਤੁਹਾਡੀ ਮੁਕਾਨ ਕਬੂਲ ਕਰੇ ਜੀ। ਬਿਸਮਿਲਾ ਮਖਦੂਮਾ ਮੁਕਾਨ ਕਬੂਲ। ਬਿਸਮਿਲਾ ਮੈਂ ਵੱਲੀ ਓ ਮੇਰੇ ਹਸਨ ਹੁਸੈਨ ਜਾਏ ਬਚੜੇ ਹਸਨ ਹੁਸੈਨ ਜਾਏ ਬਚੜੇ ਦਿੱਤੇ ਉਮਾ ਤੁਰਵਾ ਮੈਂ ਵੱਲੀ ਵਧੀਆ। ਅੱਲਾਹ ਅਕਬਰ ਰਸੂਲ ਗਵਾਰਾਵੇ ਦਰਬਾਰ ਨਿਭਾ ਮੈਂ ਵੱਲੀ ਵਧੀਆ ਵੈ ਮਿੰਬਾਰ ਰਸੂਲ ਗਵਾਰਾਵੇ ਦਰਬਾਰ ਨਿਭਾ ਬਾਬੇ ਦੀ ਬਾਬੇ ਦੀ ਟੁਕੜੇ ਥਈ ਹੋਈ ਸੰਨਤ ਚਾਹੀ ਵੈਂਦੀ ਹੈ ਚਾਦਰ 'ਚ। ਬੀਬੀ ਫਰਮੈਂਦੀ ਹੈ ਮੱਤਾ ਸਮਝੋ ਸੰਨਤ ਦੇ ਟੁਕੜੇ ਚਾਹੀ ਵੈਂਦੀਆਂ। ਮਖਦੂਮਾ ਕਿਆ ਚਾਹੀ ਵੈਂਦੀਆਂ ਬੀਬੀ ਇਹੋ ਜਿਹੀਆਂ ਵੈਣ ਕੀਤੇ ਸੁਲਤਾਨ ਉਲੰਬੀਆ ਹੀ ਕਬਰ 'ਚ ਰੋ ਪਾਏ। ਪੁੱਤਰਾਂ ਦੇ ਪਾਸੇ ਦੇਖ ਕੇ ਬੀਬੀ ਕਿਹੜਾ ਵੈਣ ਕੀਤਾ ਹੈ। ਬੀਬੀ ਆਦੀ ਹੈ ਨਹੀਂ ਸੰਨਤ ਦੇ ਟੁਕੜੇ ਚਾਦਰ ਵਿੱਚ ਪੁੱਤਰਾਂ ਦੀਆਂ ਲਾਸ਼ਾਂ ਚਾਈ ਖੜੀਆਂ। ਆਦੀ ਖੜੀ ਹੈ ਨਹੀਂ ਸੰਨਤ ਦੇ ਟੁਕੜੇ ਚਾਦਰ ਵਿੱਚ ਪੁੱਤਰਾਂ ਦੀਆਂ ਲਾਸ਼ਾਂ ਚਾਈ ਖੜੀ ਹੈ ਨਹੀਂ ਸੰਨਤ ਦੇ ਟੁਕੜੇ ਚਾਦਰ ਵਿੱਚ ਪੁੱਤਰਾਂ ਦੀਆਂ ਲਾਸ਼ਾਂ ਚਾਈ ਖੜੀ ਅਤੇ ਧੀਆਂ ਦੇ ਮਕਸੂਮ ਦੀਆਂ ਇਥੋਂ ਕੜੀਆਂ ਚਾ ਮੈਂ ਵੱਲੀ ਵਧੀਆ। ਅੱਲਾ ਮਾਨ ਵਲ ਹਫੀਜ਼ ਬੀਬੀ ਮੁਕਾਨ ਕਬੂਲ ਫਰਮਾ ਮਖਦੂਮਾ ਰਾਜ਼ੀ ਬੀਬੀ ਆਦੀ ਆ ਮਤ ਸਮਝੋ ਜੋ ਮੈਂ ਫਿੱਦਕ ਕੁਵੈਂਦੀ ਦੇਖਦੀ ਆ। ਮੈਂ ਕੋਈ ਦਰਬਾਰ 'ਚ ਕਹੇ ਬੇ ਦਰਬਾਰ ਦਾ ਨਕਸ਼ਾ ਪਿਆ ਨਜ਼ਰ ਆਉਂਦਾ ਹੈ। ਨਿਆਜ਼ ਹੁਸੈਨ ਲਫ਼ਜ਼ਾਂ ਤੇ ਤਵੱਜੋ, ਮਾਰਫਤ ਵਾਲੇ ਲੋਕ ਬੈਠੋ। ਹਰ ਕਦਮ ਉਤੇ ਪਿੱਛੋਂ ਮੁੜ ਮੁੜ ਕੇ ਮੈਂ ਫਿਦਾਕ ਦੇ ਕਾਣ ਤਨਹਾ ਦੇਦੀ ਹਰ ਕਦਮ ਉਤੇ ਮੈਂ ਕੋ ਕਿਹੜਾ ਦੁੱਖ ਰਵੈਂਦਾ ਜਵਾਨੀਆਂ ਮਾਨੋ ਮੈਂ ਫਿਦਾਕ ਦੇ ਕਾਣ ਤਨਹਾ ਦੇਦੀ ਇਵੇਂ ਲੱਗਦਾ ਜੋ ਧੀ ਉਜੜੀ ਕੋ ਇਵੇਂ ਲੱਗਦਾ ਜੋ ਧੀ
ਯਾਰ ਖੜਾ ਮੈਂ ਵਲੀ ਰਸੂਲ ਗਵਾਰ ਹਵੀ ਦਰਬਾਰ ਨਿਭਾ ਮੈਂ ਵਲੀ ਬਨਿਆ। ਇਹ ਤੇ ਮਖਦੂਮਾਂ ਦੀ 1400 ਸਾਲ ਪਹਿਲੇ ਦੀ ਗੁਰਬਤ। ਜੇ ਇਜਾਜ਼ਤ ਦਿਓ ਮਖਦੂਮਾਂ ਦੀ ਈ ਦੌਰ ਦੀ ਗੁਰਬਤ ਹੈ ਇੱਕ ਜੁਮਲਾ ਸੁਣਾ। ਮੈਂ ਦੁਆ ਕਰੇ ਦਾ ਨਮਾਜ਼ ਇਰਦਾਰ ਬੈਠੇ ਹੋ ਔਰ ਮਸਜਿਦ ਮੁਕੱਦਸ ਇਬਾਦਤ ਕਰਨ ਦੇ ਬੈਠੇ ਹੋ, ਸਾਰਿਆਂ ਦੇ ਹੱਕ 'ਚ ਮੈਂ ਦੁਆ ਪੀਆ ਕਰੇ ਦਾ। ਇਹਨਾਂ ਵਸਦੀਆਂ ਅੱਖੀਂ ਸਿੱਖ ਦੀਆਂ ਅੱਖੀਂ ਨਾਲ ਵੰਝ ਦੇਖੋ, ਅੱਲਾ ਜਾਣਦਾ ਏ ਅਜੀਬ ਗੁਰਬਤ ਏ ਦਾਰਾਇਨ ਦੇ ਵਿੱਚ ਮਖਦੂਮਾਂ ਦੀ। ਚੰਦ ਕਦਮਾਂ ਦੇ ਫਾਸਲੇ 'ਤੇ ਬਾਬੇ ਦਾ ਐਡਾ ਸੋਹਣਾ ਰੋਜ਼ਾ ਏ ਅਤੇ ਇੱਥਾਂ ਧੀ ਦੀ ਕਬਰ 'ਤੇ ਚਰਾ ਆ ਗਈ ਕੋਈ ਨਹੀਂ। ਅਲਹਮਦੁਲਿਲਾ ਕਈ ਵਾਰ ਮੈਂ ਕੁਛ ਸਾਦਤ ਨਸੀਬ ਹੋਈ ਏ ਜੰਨਤ ਉਲ ਬਕੀ ਦੀ ਜ਼ਿਆਰਤ ਦੀ। ਇਹ ਅੱਖੀ ਨਾਲ ਇਹ ਗੁਰਬਤ ਔਰ ਇਹ ਦੁੱਖ ਲੇਖ ਆਇਆ। ਇਨਸਾਫ ਨਾਲ ਦੱਸੋ ਸਰਦਾਰ ਉਲ ਅੰਬੀਆ ਦੀ ਧੀ ਤੁਰਬਤ ਮੁਕੱਦਸ 'ਚ ਵਹਿਣ ਨਾ ਕਰੀਂਦੀ ਉਸ। ਕੱਲ ਵੀ ਬਾਬਾ ਮਹਰੂਮਾ ਹਮ ਅੱਜ ਵੀ ਮਹਰੂਮਾ ਹਾਂ ਬਾਬਾ ਆ ਹਾਲਤ ਦੇਖ ਮੈਂ ਉਜੜੀ ਦੀ ਬਾਬਾ ਬੀਬੀ ਮੁਕਾਂਡ ਕਬੂਲ ਕਰੇ ਅੱਜ ਵੀ ਮਹਰੂਮਾ ਬਾਬਾ ਆ ਹਾਲਤ ਦੇਖ ਮੈਂ ਉਜੜੀ ਦੀ ਇੱਕ ਮੈਂ ਉਜੜੀ ਦੀ ਕਬਾਰ ਦਾ ਨਹੀਂ ਇੱਕ ਮੈਂ ਉਜੜੀ ਜਗ ਤੇ ਮੌਜੂਦ ਨਿਸ਼ਾਨ ਬਾਬਾ ਅੱਲਾਹ ਦੇਖ ਮੈਂ ਉਜੜੀ ਚੰਦ ਪੱਥਰ ਡਿਠੇ ਇੱਕ ਕਬਰ ਉਤੇ ਤੇ ਗਿਆ ਦਰਦ ਜਿਗਰ ਕੂੰ ਖਾਵੇ ਦਿਲ ਫੌਰਨ ਕਰ ਤਸਲੀਮ ਗਿਆ ਇਸ਼ਾ ਉਮਲ ਮਸਾਇਬ ਦੀ ਮਾਂ ਨਕਸ਼ਾ ਬਾਜ਼ਾਰ ਤੇ ਕਏ ਦਿਨ ਦਾ ਉਹ ਗਿਆ ਨਜ਼ਰ ਦੇ ਸਾਹਮਣੇ ਆਵੇ ਹੀ ਵਾਸ ਤੇ ਕਬਰ ਤੇ ਚਾਦਰ ਕੋਈ ਨਹੀਂ ਧੀ ਰਹੀ ਇਸ ਬਾਜ਼ਰ ਦਾ ਅੱਲਾਹ ਅਕਬਰ ਬਾਬਾ ਹਾਲਤ ਦੇਖ ਮੈਂ ਉਜੜੀ ਗੁੰਬਦ ਖਿਜ਼ਰਾ ਦੀ ਛਾਂ ਵਾਲਾ ਐ ਲੱਖ ਇੱਜ਼ਤਾਂ ਸ਼ਾਨਾ ਵਾਲਾ ਗੁੰਬਦ ਖਿਜ਼ਰਾ ਦੀ ਛਾਂ ਵਾਲਾ ਐ ਲੱਖ ਇੱਜ਼ਤਾਂ ਸ਼ਾਨਾ ਵਾਲਾ ਪੁੱਛ ਉਮਤ ਤੂੰ ਕਿਹੜੇ ਜੁਰਮ ਦੇ ਵਿੱਚ ਮੇਰੀ ਕਬਰ ਤੇ ਕੋਈ ਨਹੀਂ ਛਾਂ ਬਾਬਾ ਹਾਲਤ ਦੇ ਜਿਹੜੇ ਹੈ ਕਲ ਵੀ ਬਾਬਾ ਮਹਰੂਮਾ ਹਮ ਅੱਲਾ ਜਾਣਦਾ ਹੈ। ਇਵੇਂ ਜ਼ਿਆਰਾਤ ਦੀਆਂ ਕਿਤਾਬਾਂ 'ਚ ਆ ਕੇ ਕੋਈ ਪੜ੍ਹਨ ਲੱਗੇ ਨਾ ਮਖਦੂਮਾਂ ਦੀ ਤਰੁੱਟੀ ਕਬਰ ਦੇ ਪਾਸੇ ਮੂੰਹ ਕਰਕੇ ਮਲਾਉਣ ਹੱਥਾਂ 'ਚ ਕੁਰਾਨ ਖਸ ਕੇ ਜ਼ਮੀਨ ਤੇ ਸੱਟ ਕੇ ਆਦਨ ਨਾ ਪੜੋ ਇਹ ਬਿੱਦਤ। ਅੱਲਾ ਜਾਣਦਾ ਏ ਮਜ਼ਲੂਮ ਹੁਸੈਨ ਦੀ ਮੁਕਾਨ ਬਹੁ ਦੂਰ ਤੂੰ ਡੇਵਣੀ ਪਾਉਂਦੀ ਬੀਬੀ ਦੀ ਤੁਰਬਤ ਦੇ ਕਰੀਬ ਨਹੀਂ ਵੰਜਣ ਦੇ। ਪਾਕ ਬੱਚੜੇ ਇਮਾਮ ਹੁਸੈਨ ਅਲੈ ਸਲਾਮ ਦੇ ਅਜ਼ਾਦਾਰਾਂ ਦੀ ਇਹ ਹਾਲਤ ਦੇਖ ਕੇ ਪਾਕ ਬੀਬੀ ਸਲਾਮੁਲਾ ਅਲੈਹਾ ਬਾਬੇ ਨਾਲ ਤੁਰਬਤ ਮੁਕੱਦਸ 'ਚੋਂ ਕਲਾਮ ਫਰਮਾ ਕੇ ਇਓ ਵੈਣ ਲਾਜ਼ਮੀ ਕਰੇਂਦੀ ਉਹ ਸੀ ਤੇਰੇ ਉਮਤੀ ਆਵਣ ਨਹੀਂ ਦੇਂਦੇ ਕਹੀਂ ਕੋ ਪਰਚਾਵਣ ਨਹੀਂ ਦੇਂਦੇ ਤੇਰੇ ਉਮਤੀ ਆਵਣ ਨਹੀਂ ਦੇਂਦੇ ਕਹੀਂ ਕੋ ਪਰਚਾਵਣ ਨਹੀਂ ਦੇਂਦੇ ਮੇਰੀ ਕਬਰ ਤੂੰ ਦੂਰ ਖੜਾ ਏ ਵੈਂਦੇ ਨਾ ਮੇਰੀ ਕਬਰ ਤੂੰ ਦੂਰ ਖੜਾ ਏ ਦੂਰ ਤੂੰ ਆਏ ਮਹਿਮਾ ਬਾਬਾ ਅੱਲਾਹ ਅਕਬਰ ਦੇਖ ਮੈਂ ਉਜੜੀ ਦੇ ਕੱਲ ਵੀ ਰੋਵਣ ਨਾ ਦੇਂਦੇ ਹਨ ਅੱਜ ਵੀ ਉਹ ਰੋਵਣ ਨਹੀਂ ਦੇਂਦੇ ਕੱਲ ਵੀ
ਲੁੱਕ ਲੁੱਕ ਕੇ ਰੋਂਦਨ ਤੜੇ ਹਰਾਮ ਚ ਲੁੱਕ ਲੁੱਕ ਕੇ ਰੋਂਦਨ ਤੜੀ ਧੀ ਦੇ ਨੋਹਾ ਖਾਂ ਬਾਬਾ ਅੱਲਾਹ ਦੇਖ ਮੈਂ ਉਜੜੀ ਅੱਲਾ ਜਾਣਦਾ ਹੈ ਜਿਨ੍ਹਾਂ ਦੀਆਂ ਚ ਮੈਂ ਗਈਆਂ ਉਹਨਾਂ ਦੀਆਂ ਦੇ ਵਿੱਚ ਅਹਿਲੇ ਈਰਾਨ ਅਹਿਲੇ ਫਾਰਸ ਬੜੀ ਤਾਦਾਦ ਚ ਜ਼ਾਇਰੀਨ ਆਏ ਹੋਏ ਹਨ ਮੌਲਾ ਜਾਣਦਾ ਹੈ ਹਰ ਅਜ਼ਾਦਾਰ ਦੇ ਦਿਲ ਚ ਵੱਖਰੇ ਵੱਖਰੇ ਵਹਿਣ ਬੀਬੀ ਦੀ ਹਵਾਲੇ ਨਾਲ ਗੁਰਬਤ ਦੇ ਹਵਾਲੇ ਲਾ ਦੇਣ ਲੇਕਿਨ ਇੱਕ ਈਰਾਨੀ ਅਜ਼ਾਦਾਰ ਨੇ ਕੋਈ ਇਹੋ ਜਿਹੀ ਗੱਲ ਕੀਤੀ ਹੈ ਜਿਤਨੇ ਖੜੇ ਹਨ ਅਹਿਲੇ ਈਰਾਨ ਅਹਿਲੇ ਫਾਰਸ ਫਾਰਸੀ ਸਮਝਣ ਵਾਲੇ ਸਾਰੇ ਉੱਚਾ ਵਹਿਣ ਕਰਕੇ ਰੋ ਪਏ ਮੈਂ ਇੱਕ ਬੰਦੇ ਤੋਂ ਪੁੱਛਿਆ ਇਸ ਕਿ ਆਖਿਆ ਉਹ ਫਾਰਸੀ ਜਾਣਦੇ ਉਹ ਆਖਿਆ ਕਿਬਲਾ ਆਪਣੀ ਜ਼ਬਾਨ ਵਿੱਚ ਖੜਾ ਦੇ ਮੁਹੰਮਦ ਦੀ ਧੀ ਸਾਡੇ ਮੁਲਕਾ ਦਾ ਫਲ ਤਈ ਹੋਵੇ ਆ ਕੇ ਦੇਖ ਤਾਂ ਸਹੀ ਅਸਾਂ ਤੇਰੀ ਪਾਕ ਬੱਚੜੀ ਦੀ ਕਿਹੜੀ ਇੱਜ਼ਤ ਕੀਤੀ ਆ ਕੇ ਦੇਖ ਤਾਂ ਸਹੀ ਅਸਾਂ ਰਜ਼ਾ ਦੀ ਭੇਣ ਦਾ ਕਿਹੜਾ ਸੋਹਣਾ ਰੋਜ਼ਾ ਬਣਾਏ ਤੇਰੀ ਕਬਰ ਤੇ ਚਰਾ ਵੀ ਕੋਈ ਨਹੀਂ ਅੱਲਾ ਜਾਣਦਾ ਏ ਬੀਬੀ ਜਿਹੜਾ ਵਹਿਣ ਕਰਦੀ ਹੈ ਬੀਬੀ ਫਰਮਾਉਂਦੀ ਹੈ ਜੇ ਕਹੀ ਬੇਗਾਨੇ ਮੁਲਕ ਤੇ ਵੰਜ ਪੁੱਤਰਾਂ ਨਾਲ ਮੈਂ ਦਫਾਨ ਹੁੰਦੀ ਜੇ ਕਹੀ ਬੇਗਾਨੇ ਮੁਲਕ ਤੇ ਵੰਜ ਪੁੱਤਰਾਂ ਨਾਲ ਮੈਂ ਦਫਾਨ ਹੁੰਦੀ ਤੇਰੀ ਕਸਮ ਹੈ ਈਵੇਂ ਨਾ ਹੁੰਦਿਆਂ ਪੰਜ ਕਬਰਾਂ ਬਾਬਾ ਹਾਲਤ ਦੇਖ ਮੈਂ ਉਜੜੀ ਬੀਬੀ ਮੁਕਾਨ ਕਬੂਲ ਕਰੇ ਬਾਬਾ ਮਹਰੂਮਾਂ ਅੱਜ ਵੀ ਮਹਰੂਮਾਂ ਉਹ ਕਾਇਨਾਤ ਦੇ ਮੋਹਸਿਨ ਹਸਤੀਆਂ ਤੇ ਇੰਜੇ ਵਕਤ ਮਸਾਹਿਬ ਦੇ ਆਵੇ ਮਾਫਿਦਾ ਤੂੰ ਮੰਗਿਆ ਧੀ ਚਾਦਰ ਮਾਂ ਤੇ ਧੀ ਦੀ ਇਕੱਠੀ ਗੁਰਬਤ ਸੁਣਾਵਾਂ ਬਿਸਮਿਲਾ ਵਕਤ ਮਸਾਹਿਬ ਦੇ ਆਏ ਮਾਫੀ ਤੱਕ ਮੰਗਿਆ ਧੀ ਚਾਦਰ ਜਡਾ ਜਾਰ ਦੀ ਆਇਤ ਗਾਸ ਬਣੇ ਜਡਾ ਜਾਰ ਦੀ ਆਇਤ ਗਾਸ ਬਣੇ ਦਿੱਤੀ ਬਈਅਤ ਵਿੱਚ ਦਫਨਾਵੇ ਮਾਫੀ ਤੱਕ ਮੰਗਿਆ ਧੀ ਚਾਦਰ ਨਾ ਮਾਵਾ ਕਿਫ ਦਰਬਾਰ ਦੀ ਹਈ ਨਾ ਧੀ ਵਾਕਿਫ ਬਾਜ਼ਾਰ ਦੀ ਹਈ ਨਾ ਮਾਵਾ ਕਿਫ ਦਰਬਾਰ ਦੀ ਹਈ ਨਾ ਧੀ ਵਾਕਿਫ ਬਾਜ਼ਾਰ ਦੀ ਹਈ ਸੈਣੀ ਕੋ ਰੀਤ ਸਕੀ ਫੈਦੀ ਸੈਣੀ ਕੋ ਰੀਤ ਸਕੀ ਫੈਦੀ ਗਈ ਕਰਨ ਸਵਾਲ ਸਿਖਾਏ ਮਾਫੀ ਤੱਕ ਮੰਗਿਆ ਧੀ ਚਾਦਰ ਮਾਂ ਇਲਾਲ ਮਵਾਦਤ ਪੜ ਪੜ ਕੇ ਇਹ ਮਾਂ ਤੇ ਧੀ ਦੀ ਗੁਰਬਤ ਦਾ ਬੇਮਿਸਾਲ ਕਲਾਮ ਹੈ ਮਵਾਜ਼ਨਾ ਹੈ ਮਾਂ ਤੇ ਧੀ ਦੀ ਗੁਰਬਤ ਦਾ ਬੀਬੀ ਆਪਣੇ ਵਿਹੜੇ 'ਚ ਬਹਿ ਕੇ ਮੁਸੱਲੇ 'ਤੇ ਰੋਂਦੀ ਹੋਈ ਲੋਕ ਅਮੀਰ ਉਲ ਮੋਮਿਨੀਨ ਕੋ ਆ ਕੇ ਆਦੇ ਹਨ ਰਸੂਲ ਦੀ ਧੀ ਕੋ ਆਖ ਰੋਵਣ ਦਾ ਵਕਤ ਮੁਕਰਰ ਕਰ ਮਾਈ ਲਾਲ ਮਵਾਦਤ ਪੜ ਪੜ ਕੇ ਬਸ ਰੋਵਣ ਦਾ ਹੱਕ ਮੰਗਦੀ ਰਹੀ ਧੀ ਕਿਹੜੀ ਸ਼ੈ ਮੰਗੀ ਹੈ ਧੀ ਆਖੀ ਅਜੇ ਦੇ ਸਕਦੇ ਹੋ ਧੀ ਆਖੀ ਅਜੇ ਦੇ ਸਕਦੇ ਹੋ ਦੇ ਬੋਲੋ ਗੋ ਟੁਰਾਣ ਦਾ ਰਾਹ ਹੈ ਬੀਬੀ ਅਜੇ ਮੈਂ ਵੱਡੀ ਪਰਦਾਦਾਰ ਕਿ ਅਜੇ ਦੇ ਸਕਦੇ ਹੋ ਧੀ ਆਖੀ ਅਜੇ ਦੇ ਸਕਦੇ ਹੋ ਦੇ ਬੋਲੋ ਸੁਣਿਆ ਥੀ ਸਰ ਦੇ ਵਾਲ ਸਫੈਦ ਗਏ ਕਿਹੜਾ ਦਾਦਾਰ ਹੈ ਜਿਹੜਾ ਹੈ ਨਾ ਕਰੇ ਸੀ ਧੀ ਕਦਮ ਕਦਮ ਤੇ ਸੁਣਦੀ ਰਹੀ ਧੀ ਕਦਮ ਕਦਮ ਤੇ ਸੁਣਦੀ ਰਹੀ ਜੋ ਬਾਗੀ ਆਲੇ ਬਾਵੇ ਮਾਫ
اللہ اکبر گیا دی چادر کائنات دے محسن حسدیاں تے کیونکہ میں موضوع ایسا ٹور کھڑا تسلسل نال قطع بند میں ہی میں سمجھو مسائے پیے پڑھدا غربت دی انتہا ہے ماں جڑے دربار چ خالی ولی آئی او مسجد نبوی ہے دھی جڑے دربار چ ون کے نروار دتن او اج ہی موجود ہے مسجد بنو امیہ اج نیٹ دا دور ویڈیو دا دور ہے چھوٹے چھوٹے پنج پنج سیکنڈ دس دس سیکنڈ دیاں گلاں بھی نیٹ تے فیس بک تے شیئر ہونی ہیں اے میرا پیغام بالکل سنٹر چو کٹ کے تے بالکل لاری وائے پیغام ہے ملت اسلامی آکوں ملت تشیع سننا نا من جملہ جڑے ادنا زیارات تے نہ ونجو قبراں تے نہ ونجو انہاں واسطے پیغام ہے پیغام ہے تو رسول دے بچڑے دی قبر سمجھ کے نہ ونج کربلا تو تاریخی مقام سمجھ کے ونج ونج کے دیکھ تا صحیح جتھا کٹھا ہے اتھا دفن کوئی سا جیندہ سارے ملک نال اور فکر اقبال نال جیندہ تعلق بھی کوئی نہیں ہوندا او بھی دنیا دے کہنا کہیں کونے تو آ کے اقبال دی قبر تے ڈاکٹر علامہ اقبال دی قبر تے گیا کھڑا ہوندا ہے قائد اعظم محمد علی جناح دی قبر تے گیا کھڑا ہوندا ہے اوندا تعلق نہیں ہوندا تاریخی مقام سمجھ کے تے وہندے میں ایک بار کیٹ تو گزردا پیا میں ڈٹھا چھ سات دکاناں بند ہیں تقریباً ہر دکان تے لکھا ہوا رشتہ داراں دیاں دکاناں سن بھائیاں دیاں پتراں دیاں کٹ لکھا ہوا دکان بوجہ فوتگی بند ہے میں حیران ہو گیا میں کہ مسلمان اپنے پتر جی عزت بھی رسول دے پتر دی نہیں کریں دے اپنا مرونی تو دکان بند ہے رسول دا پتر دنیا تو ٹر گئی ہے تا ایک جہاڑے چ کتنا کما سکدا ہے کوئی دسو ہد ہد جے کو سارے نے نا واقعہ ابراہیم قرآن چ پڑھدا پیا قرآن نہ شیعہ دی کتاب نہ سنا اللہ دی کتاب چ ہد ہد موند وچ ہک قطرہ پانی دا پا کے پرواز کیا کرے نا اس پاسے جڑے پاسے ابراہیم نبی واسطے نمرود نے آگ روشن کیتی ہد ہد پرندہ ہک پانی دا قطرہ پا کے منہ چ اس پاسے پیا ویندا جڑے پاسے نمرود نے آگ روشن کیتی کہندے واسطے معصوم نبی واسطے جناب ابراہیم واسطے ابلیس سامنے من کے ہدو کو آد ہے تو تیرے علم چھے جو اگ کتنا طاقت رکھ دیے کہ میں جاننی ہاں میں رہ دیا تو بہت وسیع و عریض آگے کہ وہ جاننی ہے جو ہک قطرے پانی نالے اگ بجھ نہیں وینی ول ویندا کیوں ہے ہدو ابلیس نو جواب دے کے آکھے میں دسن پئی ویندی ہاں خدا کو پئی دسیندی ہاں جو میں ابراہیم دے پاسوں ہاں نمرود دے پاسوں ہاں علم دے دور دے وچ بھی جدہ بھی ڈو دعوے حسن جدہ ہی ڈو نظریات ہیں ایک یقیناً غلط ہوسی تے کو کیا لگتا ہے این دور دے وچ جدہ پانچ چار ہزار دی ذمہ داری کوئی کہیں دی نہیں چاہیں دا تیرے تو بڑا تا بے وکوف ہی کوئی نہیں تو رسول دے بچڑے دے قتل دے سلسلے چ یزید دی ذمہ داری چاہی کھڑا اکھی نالو دربار دے کھایا جتھا نو گھنٹے پیشی دیتی ہے میری سائن نویں گھنٹے تو بعد ایک گل بھائی سنو باب سعد دے دروازے تے ایک ملعون شامی نے حیوی سفید ریش مولا سجاد دے زخمہ بھرے زنجیر ہلا کے توک ہلا کے آدھے ڈاسو کہہ دی کربلا جو جنگ ہوئی ہے فتح کہیں دی ہوئی ہے مولا سجاد جی میں رکو دے عالم میں جھک کے کھڑیان تھوڑا جا اتے دیکھ کے آدھے نے لحظے بعد ریسی مؤذن آزان اے مؤذن اگر آکھے اشہد ان محمد رسول اللہ جے اذان وچ محمد دنام ہووے ود سمجھ ونجی جو قیدی جنگ جیت گئے میں کہ نو گھنٹے تو بعد ملعون تخت بہ کے آکھے کتھا کھڑی ہے علی دی دھی اس ملعون کو پتہ لگے نا اللہ اکبر والحفیظ سامنے بی بیاں دے درمیان کھڑی ہے اے ملعون آدھا ہے چھتری شہر چو ہکو چادر منگ دی آئیے پتر بھرا بھتری جے بڑھیں جے خاندان پورا تہتے ہو گیا ہے جنازے انو کفن نہیں ملے میں سنیا ہے تک وڈا پیارا حسین نال آسا تک اندھے جنازے تے وین نہیں کرن دیتا میں سنیا ہے تک ایک بچڑا ہا اکبر جے کو پردیاں چ پلیں دی رہی ہیں ملہون گلہ کرن دا رہی ہے تے آخر چ پوچھ دا ہے دسا سک دی ہیں تک وڈا دکھ کیڑی گال دا ہے
ਬੀਬੀ ਆਦੀ ਏ ਅਲੀ ਅਕਬਰ ਦੀ ਬਰਛੀ ਤੂੰ ਇਹ ਵੱਧ ਸਦਮਾ ਪਚਈ ਖੜੀਆ ਤੇਰੇ ਦਰਬਾਰ ਆਈ ਖੜੀਆ ਅਲੀ ਲਹਿਜਾ ਨ ਪਿਓ ਸੁਣਿਆ ਮੈਡਾ ਲਹਿਜਾ ਨ ਪਿਓ ਸੁਣਿਆ ਤੇ ਇੱਥ ਆ ਕੇ ਅਲਈ ਖੜੀਆ ਦਰਬਾਰ ਓ ਮੈਡਾ ਲਹਿਜਾ ਸੁਣਿਆ ਲਹਿਜਾ ਨ ਪਿਓ ਸੁਣਿਆ ਤੇ ਇੱਥ ਆ ਕੇ ਅਲਈ ਖੜੀਆਂ ਦਰਬਾਰ ਆਈ ਖੜੀਆਂ ਮੌਲਾ ਅਮੀਰੁਲ ਮੋਮਿਨੀਨ ਦੇ ਵਸਦੇ ਵੇਲੇ ਦੀ ਇੱਕ ਗੱਲ ਚ ਸੁਣੋ ਮੌਲਾ ਜਾਣਦਾ ਹੈ ਸਖਤ ਰਿਵਾਇਤ ਤੇ ਜਾ ਕੇ ਨਾਲ ਰਹਿ ਗਈ ਮੈਂ ਤੁਸਾਂ ਗੌਰ ਨਹੀਂ ਕੀਤਾ ਮੈਂ ਐਮਾ ਅਤਹਾਰ ਦੇ ਨਾਮ ਵੀ ਨਹੀਂ ਚਾਹੇ ਕਿਉਂਕਿ ਬਾਅਦ ਦਾ ਬਾਮੁਰਾਦ ਬੇਅਦਬ ਬੇਮੁਰਾਦ ਅੱਲਾ ਜਾਣਦਾ ਹੈ ਇਹ ਇਸਮਾਏ ਆਜ਼ਮ ਇਹਨਾਂ ਦਾ ਵਾਸਤਾ ਜੋ ਅੱਲਾ ਰੱਦ ਨਹੀਂ ਕਰੇਂਦਾ ਲੇਕਿਨ ਇਹ ਪਾਕ ਮਿੰਬਰ ਹੈ ਪਾਕ ਮਸਜਿਦ ਵਿੱਚ ਖੜਾ ਮੱਲ ਜਾਣਦਾ ਹੈ ਇਸ ਤੋਂ ਵੱਡੀ ਹਕੀਕਤ ਹੀ ਕੋਈ ਨਹੀਂ ਜਿਹੜੀ ਮੈਂ ਬਿਆਨ ਪੀਆ ਕਰੇਂਦਾ ਅਮੀਰ ਉਲ ਮੋਮਿਨੀਨ ਕੂਫੇ ਦੇ ਵਿੱਚ ਆਪਣੇ ਘਰ ਵਿੱਚ ਖੜਨ ਡਾਢੀ ਗਰਮੀ ਦਾ ਮੌਸਮ ਆ ਓਲਾ ਘਿਨ ਕੇ ਦੀਵਾਰ ਨਾਲ ਖੜੇ ਆਏ ਸੋਹਣੀ ਪਰੇਸ਼ਾਨੀ ਤੇ ਪਸੀਨਾ ਸੈਣ ਫਿਜ਼ਾ ਦੀ ਨਿਗਾਹ ਪੈ ਗਈ ਹੈ ਮਾਲਿਕ ਧੁੱਪ ਤੇ ਕਿਉਂ ਖੜੇ ਹੋ ਅਮੀਰ ਉਲ ਮੋਮਿਨੀਨ ਹੱਥ ਦਾ ਇਸ਼ਾਰਾ ਫਰਮਾ ਕੇ ਆਦਨ ਹੌਲੇ ਅਲਾ ਮੈਂ ਧੀ ਦਾ ਕੁਰਾਨ ਖੜਾ ਸੁਣਦਾ ਅੱਲਾ ਜਾਣਦਾ ਹੈ ਬੀਬੀ ਕੋ ਉਹ ਵੇਲਾ ਬੀਬੀ ਕੋ ਯਾਦ ਤੇ ਆਇਆ ਉਸੀ ਦਰਬਾਰ ਚ ਬੀਬੀ ਕੋ ਵੰਝ ਦੱਸਿਆ ਵਾ ਸੈਣ ਫਿਜ਼ਾ ਅੱਜ ਬਾਬਾ ਤੇਰਾ ਕੁਰਾਨ ਲੁਕ ਲੁਕ ਕੇ ਖੜਾ ਸੁਣਦਾ ਬੀਬੀ ਆਦੀ ਹੈ ਮੈਡਾ ਬਾਬਾ ਵੀ ਲੁਕ ਲੁਕ ਕੇ ਮੈਡਾ ਕੁਰਾਨ ਸੁਣਦਾ ਮੈਡਾ ਬਾਬਾ ਲੁਕ ਲੁਕ ਕੇ ਮੈਡਾ ਕੁਰਾਨ ਸੁਣਦਾ ਕਿੱਥਾਂ ਵੇੜਾ ਮੈਂ ਉਜੜੀ ਦਾ ਕਿੱਥਾਂ ਵੇੜਾ ਮੈਂ ਉਜੜੀ ਦਾ ਕਿੱਥਾਂ ਅੱਜ ਪੇਸ਼ ਥਈ ਖੜੀਆ ਮਲੋਂ ਤਖਤ ਬਹਿ ਕੇ ਆਖਿਆ ਮੈਂ ਸੁਣਿਆ ਤੇ ਕੋ ਗਾਜ਼ੀ ਦੇ ਵੱਡੇ ਮਾਣਾਂ ਬੀਬੀ ਆਦੀ ਖਾਮੋਸ਼ ਆਪਣੀ ਨਜਿਸ ਜ਼ਬਾਨ ਤੇ ਮੇਰੇ ਲਜਪਾਲ ਵੀ ਰਾਤ ਨਾਲ ਬੀਬੀ ਆਦੀ ਮੇਰੇ ਅੱਬਾਸ ਦੇ ਡਰ ਤੂੰ ਨਿਵੇਂ ਤੂੰ ਕਰਬਲਾ ਆਇਆ ਇਹ ਜੁਰਤ ਹੈ ਮੈਂ ਕਹਿ ਦੇਣ ਦੀ ਭਿਰਾ ਵੀ ਮੈਂ ਮਰਈ ਖੜੀਆਂ ਤੇਰੇ ਦਰਬਾਰ ਆਈ ਖੜੀਆਂ ਬਸ ਮੇਰਾ ਵੀ ਮੁਕਾਲ ਕਬੂਲ ਕਰਾਏ ਅਕਬਰ ਦੀ ਬਰਛੀ ਤੂੰ ਇਹ ਵੱਧ ਸਦਮਾ ਅੱਲਾ ਜਾਣਦਾ ਹੈ ਕਦੀਮ ਅਜ਼ਾਦਾਰੀ ਦਾ ਮਰਕਜ਼ ਮੁਲਤਾਨ ਇਸ ਤੋਂ ਵੱਡੀ ਜਾ ਕੋਈ ਨਹੀਂ ਜਿੱਥੋਂ ਮੈਂ ਦੁਆਈ ਘਿੰਨਾ ਤੇ ਮੁਕਾਣੀ ਹੋਵੇ ਬੀਬੀ ਆਦੀ ਹੈ ਵਕਤ ਦਾ ਅਲੀਏ ਮੁਮਕਿਨ ਹੀ ਨਹੀਂ ਤੇਰੇ ਦਰਬਾਰ ਦੇ ਵਿੱਚ ਤੇਰੇ ਸਾਹਮਣੇ ਗਰਦਨ ਝੁਕਾ ਕੇ ਖੜਾ ਹੋਵੇ ਮਤਾ ਸਮਝੇ ਜੋ ਆਬਦ ਕੋ ਤੇਰੇ ਤੋ ਕਾਂ ਝੁਕਾ ਛੋੜਿਆ ਨਹੀਂ ਜਨਾਜ਼ਾ ਆਪਣੀ ਚਾਦਰ ਦਾ ਮੈਂ ਬਚੜੇ ਤੂੰ ਚਵਈ ਖੜੀ ਬੀਬੀ ਆਦੀ ਹੈ ਕਿਵੇਂ ਦੇਖੇ ਮੈਂ ਨਾ ਸਰ ਜੋ ਬਾਜ਼ੀ ਦਾ ਬੀਬੀ ਰਾਜੀ ਵਾਏ ਸਦਮਾ ਬਚਾਏ ਖੜੀਆਂ ਤੇਰੇ ਦਰਬਾਰ ਯਜ਼ੀਦ ਤਖਤ ਬਹਿ ਕੇ ਆਖੇ ਫਾਤਿਹ ਸ਼ਾਮ ਦਾ ਖੁਤਬਾ ਖੜਾ ਸੁਣਨਾ ਯਜ਼ੀਦ ਤਖਤ ਬਹਿ ਕੇ ਆਖੇ ਦੇਖ ਗਿਨੋ ਬਈਅਤ ਨਾ ਕਰਨ ਦਾ ਅੰਜਾਮ ਮੈਂ ਖਾਨਵਾ ਦਾ ਤਥੀਰ ਦਾ ਕੁਛ ਨਹੀਂ ਬਚਾਇਆ ਮੈਂ ਰਸੂਲ ਦੇ ਵੇੜੇ ਦਾ ਕੁਛ ਨਹੀਂ ਬਚਾਇਆ ਅੱਜ ਮੇਰੇ ਬਜ਼ੁਰਗਾਨ ਹੋਵੇ ਨਾ ਮੇਰੇ ਸ਼ਾਨੇ ਤੇ ਬੋਸਾ ਦੇ ਕੇ ਆਖੇ ਨਾ ਮੈਂ ਉਹਦ ਬਦਰ ਦੇ ਕੈਸੇ ਬਦਲੇ ਖਿੱਦਨ ਇਹਨਾਂ ਦਾ ਮੈਂ ਕੁਛ ਨਹੀਂ ਬਚਾਇਆ ਜਦੋਂ ਮਲੂਨ ਇਹਨਾਂ ਜੁਮਲਾ ਤੇ ਆਏ ਬੀਬੀ ਕੋ ਜਲਾਲ ਹੈ ਬੀਬੀ ਆਦੀ ਬੈਠਾ ਇੱਕ ਇੱਕ ਕੁਆਂ ਦਾ ਹੈ ਇਹਨਾਂ ਦਾ ਕੁਛ ਬਚਾ ਕੋਈ ਨਹੀਂ ਬੈਠਾ ਆਖਰੀ ਜੁਮਲਾ ਇਹਨਾਂ ਦਾ
ਬਚਾ ਕੋਈ ਨਹੀਂ ਉਹ ਸੁਣ ਜ਼ਾਲਮ ਮੈਂ ਨਾਨੇ ਦਾ ਉਹ ਸੁਣ ਜ਼ਾਲਮ ਮੈਂ ਨਾਨੇ ਦਾ ਆਜ਼ਾਨ ਚ ਨਾ ਬਚਾਈ ਖੜੀਆਂ ਤੇਰੇ ਦਰਬਾਰ ਕਰਮ ਹੁਸੈਨ ਸਦਰ ਹੁਸੈਨ ਬਦਹੁਰ ਇੱਜ਼ਤ ਬਾਰੇ ਲਾਜ਼ਮਤ ਆਲਮ ਮਦਸਤ ਇੱਕ ਪਾਸੋਂ ਹਰਾਮ ਹੈ ਗਾਜ਼ੀ ਦਾ ਮੌਲਾ ਹਰ ਅਜ਼ਦਾਰ ਕੋ ਨਸੀਬ ਕਰੇ ਬੈਨ ਉਲ ਹਰਮੈਨ ਖੜੋ ਕੇ ਇੱਕ ਪਾਸੋਂ ਮੌਲਾ ਅਬਾਸ ਦਾਰਮ ਇੱਕ ਪਾਸੋਂ ਮੌਲਾ ਹੁਸੈਨ ਅਲੈ ਇਸਲਾਮ ਦਾਰਮ ਦੋਵੇਂ ਹਰਮੈਨ ਦੇ ਦਰਮਿਆਨ ਖੜੋ ਕੇ ਮੈਂ ਮੌਲਾ ਅਬਾਸ ਦੇ ਹਰਾਮ ਮੁਕੱਦਸ ਕੋ ਡਿਠਾ ਮੈਂ ਮੌਲਾ ਹੁਸੈਨ ਅਲੈ ਇਸਲਾਮ ਬਿਲਾ ਮੁਬਾਲਗਾ ਇਵੇਂ ਲੱਗਦਾ ਜੋ ਹਰਮੈਨ ਮੁਕੱਦਸ ਦੀ ਰੋਸ਼ਨੀ ਅਸਮਾਨ ਦੇ ਅਰਸ਼ ਤੱਕ ਲੈਂਦੀ ਪਈ ਹੈ ਇੱਕ ਪਾਸੋਂ ਹਰਾਮ ਹੈ ਗਾਜ਼ੀ ਦਾ ਇੱਕ ਪਾਸੋਂ ਹਰਾਮ ਹੁਸੈਨ ਅਰਮਾਨ ਹੈ ਸੈਣ ਤੈਡਾ ਰੋਜ਼ਾ ਹੁੰਦਾ ਬੈਨੁਲ ਹਰਮੈਨ ਬਸ ਜਰਾ ਬੀਬੀ ਮੁਕਰ ਕਰ ਪਾਸੋਂ ਹਰਾਮ ਹੈ ਗਾਜ਼ੀ ਦਾ ਇੱਕ ਪਾਸੋਂ ਹਰਾਮ ਹੁਸੈਨ ਹੈ ਅਰਮਾਨ ਆਖਿਨ ਹਾ ਲੋਕ ਜੋ ਭੈਣ ਭੀਰਾ ਰਲੇ ਉਜੜ ਕੇ ਵਸਦੇ ਪੈਣ ਹਰਮਾਨ ਹਸੈਨ ਤਦਾਰਾ ਹੁੰਦਾ ਬੈਨ ਹਰਮੈਨ ਇਹੋ ਦੁੱਖ ਹੈ ਸੈਣ ਜ਼ਵਾਰਾਂ ਕੋ ਤੇਰੇ ਵੀਰ ਦੇ ਮਾਤਮਦਾਰਾਂ ਕੋ ਕਿਹੜਾ ਦੁੱਖ ਜਿੱਥ ਤੂੰ ਰੁੱਲ ਗਈ ਉੱਥ ਨਾ ਵੈਂਦੀ ਤੇਰੀ ਇੱਜ਼ਤ ਵਾਲੀ ਨਾ ਲੈ ਲਫ਼ਜ਼ ਉਹਨਾਂ ਜਿਹਦੇ ਦਿਲ 'ਚ ਇੱਜ਼ਤ ਦੇ ਚੰਦ ਜ਼ਾਵੇ ਖੜ ਵਜਣ ਨਾ ਇੱਕ ਨੂੰ ਜ਼ਾਵੇ ਖੜ ਵਜਣ ਬੀਬੀ ਦੀ ਇੱਜ਼ਤ ਦੇ ਇੱਕ ਸ਼ਹਿਰ 'ਚੋਂ ਬੀਬੀ ਦਾ ਕਾਫਲਾ ਗੁਜ਼ਰਿਆ ਹੈ ਜਿੱਥਾ ਪੱਥਰ ਕਹੀਂ ਨਹੀਂ ਮਾਰਿਆ ਬਸ ਸੁਣੋ ਮੈਂ ਆਖਿਆ ਪੱਥਰ ਕਹੀਂ ਨਹੀਂ ਮਾਰਿਆ ਦਰਵਾਜ਼ੇ ਬੰਦ ਬਾਜ਼ਾਰ ਬੰਦ ਬੀਬੀ ਕੋ ਪੁੱਛਣਾ ਪੈ ਗਿਆ ਸਜਾਦ ਇਹ ਕਿਹੋ ਜਿਹਾ ਸ਼ਹਿਰ ਹੈ ਜਿੱਥੇ ਮੈਂ ਕੋ ਪੱਥਰ ਕਈ ਨਹੀਂ ਮਾਰਿਆ ਬੀਬੀ ਆਦੀ ਹੈ ਸਜਾਦ ਦੱਸਿਆ ਇਹ ਕਿੰਨਾ ਦਾ ਸ਼ਹਿਰ ਹੈ ਜਿੱਥੇ ਪੱਥਰ ਕਈ ਨਹੀਂ ਮਾਰਿਆ ਮੌਲਾ ਸਜਾਦ ਰੋ ਕੇ ਆਦੇ ਫੁੱਪੀ ਅੰਮਾ ਪੱਥਰ ਕੌਣ ਮਾਰੇ ਮੁਸਲਮਾਨਾਂ ਦਾ ਨਹੀਂ ਹੈ ਈਸਾਈਆਂ ਦਾ ਸ਼ਹਿਰ ਹੈ ਈ ਵਾਸਤੇ ਮੈਂ ਆਖਾਂ ਦਰਬਾਰ ਯਜ਼ੀਦ ਦੇ ਵਿੱਚ ਬਸ਼ੀਰ ਇਬਨ ਯਜ਼ਲਮ ਜਿਹੜੇ ਲਈ ਛਿਣਕਾ ਕਰਦੇ ਨਾ ਇਹ ਆਸਤੀ ਨੱਖਾਂ ਤੇ ਦੇ ਕੇ ਆਦਾ ਜਿੱਥ ਤੂੰ ਰੁੱਲ ਗਈ ਉੱਥ ਨਾ ਵੈਂਦੀ ਨਾ ਲੈ ਅਰਮਾਨ ਹਸੈਨ ਸਾਰੇ ਬੰਦੇ ਜਾਣਦੇ ਨੇ ਇਹ ਛੋਟੇ ਛੋਟੇ ਬੱਚੇ ਜਿਹੜੇ ਬੈਠੇ ਨੇ ਨਾ ਕੋਈ ਪਤਾ ਏ ਇਮਾਮ ਹੁਸੈਨ ਅਲੈ ਸਲਾਮ ਬੁੱਢ ਦੀਦੀ ਕਿਹੜੇ ਲਈ ਸ਼ਹੀਦ ਹੋਏ ਲੇਕਿਨ ਅੱਲਾ ਜਾਣਦਾ ਏ ਤੁਸਾਂ ਅੱਧ ਰਾਤ ਲਈ ਕਤਲਗਾਹ ਮਜ਼ਲੂਮ ਕਰਬਲਾ ਦੇ ਕਰੀਬ ਵੰਜੋ ਜਿਵੇਂ ਜੋ ਜਾਲੀ ਦੇ ਕਰੀਬ ਵੈਸੋ ਨਾ ਤੇ ਪੈਸ਼ਾਨੀ ਦਰੂਦ ਪੜ ਕੇ ਪੈਸ਼ਾਨੀ ਰੱਖੇ ਸੋ ਤੁਹਾਨੂੰ ਇਵੇਂ ਪਤਾ ਲੱਗ ਸੀ ਹੋਣੀ ਧੀ ਦੇ ਵਹਿਣ ਪਿਆ ਦਿਨ ਨਾ ਮਾਰ ਮੇਰਾ ਤੱਸਾ ਬਾਬਾ ਹੈ ਬਹੁ ਔਖਾ ਕੁੱਠਾ ਅਕਬਰ ਦਾ ਬਾਬਾ ਲੇਕਿਨ ਅੱਲਾ ਜਾਣਦਾ ਸ਼ਾਮ ਵਾਲੀ ਮੁਸਾਫਰਾਂ ਨਾਲ ਇੱਕ ਗੱਲ ਕੀਤੀ ਹੈ ਮੈਂ ਤੇਰੀ ਕਬਰ ਜੋ ਵਿੱਚ ਕਰਬਲ ਹੋਂਦੀ ਤੇਰੀ ਇੱਕ ਜਾਤੇ ਮਕਤਲ ਹੋ ਸੋਲਾਂ ਸੌ ਮੀਲ ਚ ਜਾ ਜਾਤੇ ਤੇਰਾ ਮਕਤਲਾ ਮਾਤ ਬਣੈਨ ਹਰਮਾਨ ਹਸੈਨ ਤਦਾਰਾ ਲਾ ਹੁੰਦਾ ਬੈਨੁਲ ਹਰਮੈਨ ਅਜ਼ਾਦਾਰ ਬੈਠੇ ਹੋ ਦੁਆ ਚ ਕਰਾਏ ਇੱਕ ਜੁਮਲਾ ਇਜ਼ਾਫਤਨ ਇਬਾਦਤ ਚ ਇਜ਼ਾਫਾ ਹੋਏ ਸੁਣੈ ਨਾ ਦੂ ਸਾਲ ਪੂਰਾ ਮੈਂ ਇਸ ਨੂੰ ਇਹਨੂੰ ਪੜ੍ਹਦਾ ਰਹਿ ਗਈਆਂ ਇਹ ਮੇਰੀ ਨਹੀਂ ਹਰ ਅਜ਼ਾਦਾਰ ਦੇ ਦਿਲ ਦੀ ਹਸਰਤ ਆਈ ਬੀਬੀ ਤੇਰਾ ਰੋਜ਼ਾ ਫਿਰਾਵਾਂ ਦੇ ਰੱਲੇ ਹੋਇਆ ਤੁਹਾਡੀਆਂ ਕਬਰਾਂ ਨਾਲ ਕਬਰਾਂ ਨਹੀਂ ਬਣੀਆਂ ਅੱਲਾ ਜਾਣਦਾ ਇਸੇ ਮੁਹਰਮ ਤੋਂ ਪਹਿਲੇ ਮੈਂ ਸ਼ਾਮ ਮਖਦੂਮਾਂ ਦੇ ਹਰਮ ਵਿੱਚ ਬਹਿ ਕੇ ਬੀਬੀ ਦੇ ਸਾਹਮਣੇ ਰੋਜ਼ੇ ਦੇ ਬਹਿ ਕੇ ਮੈਂ ਮਖਦੂਮਾਂ ਦੀ ਖਿਦਮਤ ਵਿੱਚ ਦੋ ਰਕਾਤ ਨਮਾਜ਼ ਇਸਤਗਾਸਾ ਪੜ੍ਹਨ ਤੋਂ ਬਾਅਦ ਗੁਜ਼ਾਰਿਸ਼ ਕੀਤੀ ਆ ਕਜ਼ਾ ਦੀ ਬਿਰਾ ਦੇ ਅਜ਼ਾਦਾਰ ਪੁੱਛਦੇ ਨਹੀਂ ਸ਼ਾਮ ਕਿਉਂ ਪਸੰਦ ਫਰਮਾਈ ਬੀਬੀ ਜਵਾਬ ਅਤਾ ਕੀਤਾ ਵਜ੍ਹਾ ਦੱਸੀਏ ਮੈਂ ਸ਼ਾਮ ਕਿਉਂ ਰਹਿ ਪਈਆਂ ਬੀਬੀ ਆਦੀਏ ਤੂੰ ਤਾਂ ਦੇ ਬੈਨੁਲ ਹਰਮੈਨ ਮੈਂ ਤੇ ਕੁ ਦੱਸੇ ਨਹੀਂ ਆ ਬੀਬੀ ਰੋਕ ਕੇ ਫਰਮੈਂਦੀ ਏ ਇੱਕ ਪਾਸੋਂ ਕਬਰ ਮਸੂਮਾਂ ਦੀ
ਇੱਕ ਪਾਸੋਂ ਸ਼ਹਿਰ ਹੁਸੈਨ ਉਹ ਕਿਵੇਂ ਧੀ ਕੋ ਛੋੜ ਕੇ ਦਫਨ ਹੁੰਦੀ ਮੈਂ ਵੰਜ ਬੈਨੁਲ ਹਰਮੈਂ ਬੀਬੀਆਂ ਦੀ ਹੈ ਮੇਰੀ ਚਾਰ ਸਾਲਾਂ ਦੀ ਧੀ ਕੱਲੀਏ ਬੀਬੀਆਂ ਦੀ ਹੈ ਜਿਹੜੀ ਆਉਂਦੀ ਹੈ ਮੈਂ ਕੋ ਅੱਜ ਵੀ ਸ਼ਿਮਰ ਤੋਂ ਡਰ ਲੱਗਦਾ ਹੈ ਤੇ ਟਿਕ ਪਈਆਂ ਸ਼ਾਮ ਦੇ ਵਿੱਚ ਹੇ ਦੁਸ਼ਮਨ ਕੁੱਲ ਦਾ ਰਹੇ ਹਾਏ ਉਹ ਕਿਵੇਂ ਧੀ ਕੋ ਛੋੜ ਕੇ ਦਫਨ ਹੁੰਦੇ ਮੈਂ ਵੰਜ ਬੈਨੁਲ ਹਰਮੈਂ ਬੀਬੀਆਂ ਦੀਆਂ ਕੋਈ ਸ਼ਿਮਰ ਦਾ ਨਾਮ ਜੋ ਚਾਹੀਦਾ ਹੈ ਕੰਬ ਮਈਆ ਤੁਜੜੀ ਦਾ ਵੈਦਾ ਹੋਏ ਬਾਬਾਂ ਦੀਆਂ ਧੀ ਕੋ ਝੋਲੀ ਵਿੱਚ ਮੈਂ ਬਣ ਕੇ ਵੀਰ ਹੁਸੈਨ ਕਿਵੇਂ ਦੀ ਅੱਲਾਹ ਅਕਬਰ ਬੀਬੀ ਤੇਰੀ ਮੁਕਾਨ ਕਬੂਲ ਕਰੇ ਮੁਹੱਬਤ ਨਾਲ ਬਸ਼ਰ ਦੇ ਜੀ ਲਖ ਦਬਾ ਦੇ ਮੈਂ ਨਾ ਕਰ ਜੀ ਮੈਂ ਲਖ ਦਬਾ ਕਬ ਬਿਸਮਿਲਲਾ ਕਬਾਰ ਰਸੂਮਾ ਦੀ ਹੋ ਬਾਬਾਂ ਦੀਆਂ ਧੀ ਕੋ ਝੋਲੀ ਵਿੱਚ ਮੈਂ ਬਣ ਕੇ ਵੀਰ ਹੁਸੈਨ ਹਾਏ ਕਿਵੇਂ ਧੀ ਕੋ ਛੋੜ ਕੇ ਦਫਨ ਹੁੰਦੇ ਹਾਏ ਹਾਏ ਵੰਜ ਬੈਨੁਲ ਹਰਮੈਂ ਬੀਬੀਆਂ ਦੀਆਂ ਅੱਜਾਂ ਦਾ ਨਾਮ ਵੀ ਸੁਣਾਣ ਨਾ ਚਾਹਦੀ ਹਮ ਮੈਂ ਕਿਥੋਂ ਸ਼ਾਮ ਵਿੱਚ ਰਹਾਂਦੀ ਹਮ ਰੋ ਕੇ ਆਦੀ ਮੈਂ ਕਿਆ ਕਰਾਂ ਨਾਨੇ ਦਾ ਕਲਮਾ ਪੜ੍ਹਾਉਣ ਵਾਲੇ ਵੱਲ ਸ਼ਾਮ ਮੈਂ ਕੋ ਘਿਨ ਆਏ ਓ ਕਿਵੇਂ ਦੀ ਕੋ ਛੋੜ ਕੇ ਦਫਨ ਹੁੰਦੇ ਹਾਏ ਹਾਏ ਵੰਜ ਬੈਨੁਲ ਹਰਮੈਂ ਕੁਰਬਾਨ ਸੈਣ ਜ਼ਵਾਰਾਂ ਕੋ ਵਰੋ ਆਦੀ ਮਾਤਮਦਾਰਾਂ ਕੋ ਬੀਬੀ ਫਰਮੈਂਦੀ ਹੈ ਮੇਰੀ ਸ਼ਾਮ ਦੇ ਮੁਲਕੇ ਚ ਨਿਭਵੈ ਸੀ ਉਹ ਮੇਰੇ ਵੀਰ ਨੂੰ ਵਸਦੇ ਰਹੇ ਮਿਸ਼ਲ ਵਾਸਤੇ ਹੱਥਾਂ ਚ ਘੜੀਆਂ ਪਾ ਕੇ ਆਈ ਹੈ ਯਾਰ ਬਲ ਹੁਸੈਨ ਬਹਿਕ ਹੁਸੈਨ ਇਸ਼ਫੇ ਸਦਰ ਅਲ ਹੁਸੈਨ ਬੇਦਰ ਹੁਜਤ ਉਲ ਕਾਇਮ ਆਲ ਮੁਹੰਮਦ ਅਲੈਹ ਸਲਾਮ يا محمود بحق محمد يا اعلى بحق علي يا فاطر السماوات بحق سيدتي نساء العالمين يا محسن بحق حسن يا قديم الاحسان بحق حسين الاسلام عظمت سيدہ صدیقت الكبرى صدقہ ملکۃ العرب سین دے مقدس خزانے چ میرا مالک و خالق ہر عزادار کو وسیع رزق عطا فرما کہیں عزادار کو کدا کہیں رذیل دا محتاج نہ فرما میرے اللہ ہر عزادار کو قرضوں فرضوں ادا فرما میرے اللہ رحیم اللہ کریم اللہ انہاں سکدیاں وسدیاں رونیاں آنکھیں کو موجا دکھا جت بھیڑے دی رہی ہے بھرا کچھ جو جو نیک شرعی حاجات اس مقدس بارگاہ چ گھن کے ہیں باتفیل ذکر معصومین باتفیل چہار دا معصومین اپنی مقدس بارگاہ چ ہر نیک اور شرعی حاجت درجہ قبولیت عطا فرما معرفت ਮਾਸੂਮੀਨ ਅੱਲਾ ਫਰਮਾ ਮੇਰਾ ਅੱਲਾ ਅਜ਼ਮਤ ਸੈਯਦਾ ਦੇ ਵਾਸਤੇ ਇਸ ਪੂਰਾ ਸ਼ੋਭ ਜ਼ਮਾਨੇ 'ਚ ਹਰ ਅਜ਼ਾਦਾਰ ਦੀ ਇੱਜ਼ਤ ਜਾਨ ਮਾਲ ਨਾਮੂਸ ਦੀ ਮੁਹਾਫਜ਼ਤ ਫਰਮਾ ਔਰ ਸਾਡੇ ਲੱਖ ਦੂਈ ਦੀ ਕਦੋਂ ਆਏ ਸਾਡੇ ਬਾਰਵੇਂ ਆਕਾ ਮੌਲਾ ਹੁਜਤ ਜ਼ਮਾਨਾ ਦਾ ਜਲਦ ਨੂਰ ਫਰਮਾ ਸ਼ਹਿਨਸ਼ਾਹ ਦੀ ਨੁਸਰਤ ਸ਼ਿਫਾਤ ਮਾਰਫਤ ਨਸੀਬ ਫਰਮਾ ਅਜ਼ਮਤ ਸੈਯਦਾ ਦਾ ਵਾਸਤਾ ਹੀ ਤੂੰ ਰਹੀਮੀ ਰਹਿਮ ਕਰ ਕਰੀਮੀ ਕਰਮ ਫਰਮਾ ਮਜ਼ਾਰਾਤ ਮੁਕੱਦਸਾ ਦੀ ਮਕਾਮਾਤ ਮੁਕੱਦਸਾ ਦੀ ਤਾਦਮ ਜ਼ਹੂਰ ਇਮਾਮ ਜ਼ਮਾਨਾ ਮੁਹਾਫਜ਼ਤ ਫਰਮਾ ਅਜ਼ਮਤ ਆਲ ਮੁਹੰਮਦ ਵਾਸਤਾ ਹੀ ਬਾਨੀਆਂ ਦਾ ਖਰਚ ਅਖਰਾਜਾਤ ਆਪਣੇ ਬਾਰਗਾਹ 'ਚ ਇਬਾਦਤ ਉਜ਼ਮਤ ਸ਼ੁਮਾਰ ਫਰਮ ਮੈਂ ਗੁਨਾਹਗਾਰ ਔਰ ਹਕੀਰ ਦੀ ਜ਼ੁਬਾਨ ਔਰ ਕਲਾਮ ਮਸੀਹ ਅਸਰ ਅਤਾ ਫਰਮਾ ਰਿਆਕਾਰੀ ਬੋਗਜ਼ ਹਸਰ ਤਕਬਰ ਤੋਂ ਹਰ ਅਜ਼ਾਦਾਰ ਕੋ ਮਹਿਫੂਜ਼ ਫਰਮਾ ਯਾ ਰੱਬ ਅਲ ਹੁਸੈਨ ਬਿਹੱਕ ਹੁਸੈਨ ਇਸ਼ਫੇ ਸਦਰ ਅਲ ਹੁਸੈਨ ਬੇਜ਼ਹੂਰ ਅਲ ਹੁਜਤ ਉਲ ਕਾਇਮ ਆਲ ਮੁਹੰਮਦ ਬਾਵਾਜ਼ ਬੁਲੰਦ ਸਲਵਾਤ ਮਤਵਜ